ਮੇਰੇ ਨਾਲ ਸ਼ਾਮਿਲ ਹੋ ਰਹੇ ਨੇ ਜਤਿੰਦਰ ਬੀਰ, ਸਰੀ ਟੀਚਰਸ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਜਤਿੰਦਰ। ਰਤਿੰਦਰ ਮੈਥਿਊ, ਸਰੀ ਸਕੂਲਸ ਦੇ ਐਸੋਸੀਏਟ ਡਾਇਰੈਕਟਰ ਨੇ ਆਫ ਕਮਿਊਨੀਕੇਸ਼ਨ ਸਰਵਿਸਿਜ਼। ਇਹ ਦੋ ਰੈਪਰੈਜ਼ੈਂਟੇਟਿਵਸ ਹੋ ਗਏ ਜੀ ਸਕੂਲ ਡਿਸਟ੍ਰਿਕਟ ਦੇ ਐਂਡ ਟੀਚਰਸ ਦੇ। ਅਤੇ ਨਾਲ ਦੀ ਨਾਲ ਮੇਰੇ ਨਾਲ ਕੰਸਰਨਡ ਪੇਰੈਂਟਸ ਨੇ ਜੱਸੀ ਸਿੱਧੂ ਅਤੇ ਨਵ ਸਿੰਘ ਜੀ, ਉਹ ਵੀ ਸ਼ਾਮਿਲ ਹੋ ਰਹੇ ਨੇ। ਤੁਹਾਡੇ ਚਾਰਾਂ ਦਾ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ, ਬਹੁਤ ਬਹੁਤ ਮਿਹਰਬਾਨੀ। ਆਪਾਂ ਸ਼ੁਰੂਆਤ ਤੁਹਾਡੇ ਤੋਂ ਕਰਾਂਗੇ ਜੀ। ਜਤਿੰਦਰ ਤੁਸੀਂ ਜਵਾਬ ਦੇਣਾ ਹੋਇਆ ਤੁਸੀਂ ਦਿਓ, ਰਤਿੰਦਰ ਤੁਸੀਂ ਦੇਣਾ ਹੋਇਆ ਤੁਸੀਂ ਦਿਓ। ਪਹਿਲਾਂ ਸਾਨੂੰ ਦੱਸੋ ਵੀ ਇਹ ਜਿਹੜੀਆਂ ਸੋਜੀ ਰਿਸੋਰਸਿਸ ਹੈ ਉਹ ਕੀ ਨੇ, ਟੀਚਰਸ ਇਹਨਾਂ ਨੂੰ ਕਿਵੇਂ ਇਸਤੇਮਾਲ ਕਰਦੇ ਨੇ ਸਕੂਲ ਦੇ ਵਿੱਚ? ਪਹਿਲਾਂ ਸਾਨੂੰ ਸਮਝਾਓ, ਵਾਟ ਇਜ਼ ਦਿਸ ਆਲ ਅਬਾਊਟ? So I guess ਪਹਿਲੀ ਚੀਜ਼ SOGI curriculum ਨਹੀਂ ਹੈਗਾ। ਸੋ ਕੋਈ ਲੈਸਨ ਪਲਾਨ ਨਹੀਂ ਜਿਹੜਾ SOGI ਆ। SOGI ਦੀ ਇੰਟੈਂਸ਼ਨ ਹੈਗੀ ਆ ਵੀ ਟੀਚਰਸ ਲਈ ਇੱਕ ਲੈਂਸ ਕ੍ਰੀਏਟ ਕਰਨੀ ਆ, ਇੱਕ ਇਨਕਲੂਸਿਵ ਲੈਂਸ। ਸੋ ਜਦੋਂ ਸਾਰੀਆਂ ਸਬਜੈਕਟਸ ਟੀਚ ਕਰਦੇ ਆ, ਸੋਸ਼ਲ ਸਟੱਡੀਜ਼, ਇੰਗਲਿਸ਼, ਸਾਇੰਸ, ਵੀ ਕੋਈ ਸਟੂਡੈਂਟ ਨਾ ਹੋ ਕਲਾਸ ਦੇ ਵਿੱਚ ਹੋਣ ਜਿਹੜੇ ਉਹ ਸੋਚਦੇ ਆ ਵੀ ਮੈਂ ਵੈਲਕਮ ਨਹੀਂ ਹੈਗਾ ਇੱਥੇ, ਵੀ ਮੈਂ ਇੰਕਲੂਡਡ ਨਹੀਂ ਹੈਗਾ। ਸੋ SOGI ਦਾ ਪਰਪਸ ਹੈਗਾ ਵੀ ਟੀਚਰਸ ਉਹ ਲੈਂਸ ਕ੍ਰੀਏਟ ਕਰਦੇ ਆ ਆਪਦੇ ਆਪ ਲਈ ਜਦੋਂ ਟੀਚ ਕਰਦੇ ਆ, ਵੀ inclusive ਹੋਣ, ਵੀ appropriate language use ਕਰਨ, ਵੀ ਟੀਚ ਕਰਨ ਤੋਂ ਪਹਿਲਾਂ ਵੀ ਸੋਚਣ ਵੀ ਕੋਈ ਸਟੂਡੈਂਟ ਹੋਊਗਾ ਜਿਹੜੇ included ਨਹੀਂ ਫੀਲ ਕਰਨਗੇ। ਨਾਲ ਕੱਲੀ SOGI ਆਪਦੇ ਓਨ 'ਤੇ ਨਹੀਂ ਵਰਕ ਕਰਦੀ। ਸਾਡੇ ਕੋਲ ਬਹੁਤ ਰਿਸੋਰਸਿਸ ਆ ਜਿਹੜੇ ਡਾਇਵਰਸਿਟੀ ਨਾਲ ਇਨਕਲੂਜਨ 'ਤੇ ਹੈਗੇ ਆ। ਸੋ ਅਰਾਊਂਡ ਜੈਂਡਰ, ਅਰਾਊਂਡ ਰੇਸ, ਐਥਨਿਸਿਟੀ, ਇਹ ਸਾਰੀਆਂ ਚੀਜ਼ਾਂ different resources are. SOGI is a resource teachers liye. So all of these to create a more inclusive lens classroom de vich. But SOGI, you know, recently both attention hegi hai be na misinformation be hegi hai ede mare be age appropriate nahi hega. But SOGI hai nahi hega be sare students knew everything teach karde hai. So younger students liye elementary school de vich respect and diversity teach karde hai. Older students, you know, discussions around injustices, discrimination, because apan nu pata bhi kei log discrimination face karde hai, especially ਉਹਨਾਂ ਦੇ sexual orientation and gender identity te. So it's to create a more inclusive environment. But for ਸਾਡੇ secondary students ਜਿਹੜੇ older ne, like law 11 and some of those subjects, ਉਹਦੇ ਵਿੱਚ ਉਹ discussions ਹੁੰਦੀਆਂ ਵੀ ਕਿਹੜੇ discrimination ਇਹ face ਕਰਦੇ ਆ, ਕਿਹੜੇ injustices ਕੈਨੇਡਾ ਦੇ ਵਿੱਚ, ਪਰ ਵਰਲਡ ਵਾਈਡ ਵੀ, because ਆਪਾਂ ਨੂੰ ਪਤਾ ਵੀ ਬਹੁਤ ਹਾਰਮਫੁਲ ਡਿਸਕ੍ਰਿਮੀਨੇਸ਼ਨ ਹੁੰਦਾ ਹੈ ਕਮਿਊਨਿਟੀ ਲਈ, ਬਹੁਤ ਮਾਰਜਨਲਾਈਜ਼ਡ ਗਰੁੱਪ ਆ। ਓਕੇ, ਹੁਣ ਰਤਿੰਦਰ ਤੁਸੀਂ ਨਾ ਮੈਂਸ਼ਨ ਕੀਤਾ ਏਜ ਐਪਰੋਪ੍ਰੀਏਟ ਇਨਫੋਰਮੇਸ਼ਨ ਜਿਹੜੀ ਹੈਗੀ ਆ ਦਿੱਤੀ ਜਾਂਦੀ ਆ। ਸਾਨੂੰ ਜਤਿੰਦਰ ਕੋਈ ਐਗਜ਼ਾਮਪਲ ਦੇ ਕੇ ਦੱਸੋ। ਤੁਸੀਂ ਟੀਚਰਸ ਨਾਲ ਡੀਲ ਕਰਦੇ ਹੋ, ਤੁਸੀਂ ਟੀਚਰਸ ਐਸੋਸੀਏਸ਼ਨ ਦੇ ਪ੍ਰਧਾਨ ਹੋ, ਤੁਹਾਨੂੰ ਪਤਾ ਹੋਣਾ ਵੀ ਟੀਚਰਸ ਕਿਸ ਕਿਸਮ ਦੀਆਂ ਰਿਸੋਰਸਿਸ ਇਸਤੇਮਾਲ ਕਰਦੇ ਆ। ਹੁਣ ਫੋਰ ਐਗਜ਼ਾਮਪਲ ਆਈਲ ਗਿਵ ਯੂ ਐਨ ਐਗਜ਼ਾਮਪਲ, ਜਸਟ ਗਿਵ ਮੈਨੂੰ ਐਗਜ਼ਾਮਪਲ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕਰਿਓ। ਕੋਈ ਬੱਚਾ ਗ੍ਰੇਡ 2 'ਚ ਪੜ੍ਹਦਾ ਹੈ, ਜਿਹੜਾ ਗ੍ਰੇਡ 2 ਦਾ ਬੱਚਾ ਉਹਦੀ ਉਮਰ ਕਿੰਨੀ, 7 ਸਾਲ ਹੋਊਗੀ, 7 ਸਾਲ 8 ਸਾਲ ਹੋਊਗੀ ਸ਼ਾਇਦ। ਹੁਣ 7-8 ਸਾਲ ਦੇ ਬੱਚੇ ਨੂੰ ਤੁਸੀਂ ਕਿਵੇਂ ਸਮਝਾਓਗੇ ਕਿ ਜੇ ਕੋਈ ਬੱਚਾ LGBTQ ਕਮਿਊਨਿਟੀ ਨੂੰ ਬਿਲੋਂਗ ਕਰਦਾ ਤਾਂ ਉਹਨੂੰ ਇਨਕਲੂਸਿਵ, ਉਹਦੇ ਵੱਲ ਇਨਕਲੂਸਿਵ ਐਟੀਟਿਊਡ ਰੱਖਣਾ। ਹੁਣ ਇਸ ਬੱਚੇ ਨੂੰ LGBTQ ਕਮਿਊਨਿਟੀ ਬਾਰੇ ਕਿਵੇਂ ਸਮਝਾਇਆ ਜਾਊਗਾ? ਇਜ਼ ਦੇਅਰ ਅ ਵੇ ਕਿ ਹਾਊ ਡੂ ਯੂ ਡੂ ਇਟ? ਸੋ I can tell you ਹੁਣ ਜਦੋਂ ਅਸੀਂ ਪ੍ਰਾਇਮਰੀ ਨਿਆਣਿਆਂ ਦੀ ਗੱਲਾਂ ਕਰਦੇ ਆ, ਰਾਈਟ? ਸੋ ਜਦੋਂ ਅਸੀਂ SOGI resources use ਕਰਦੇ ਆ, that could look like a library book ਜਿਹੜਾ ਕਹਿੰਦਾ ਆ I have one mom, one dad. I have two moms. That's the kind of level that ਉਹ ਬੱਚਿਆਂ ਨੂੰ exposed ਆ। Like ਅਸੀਂ sexual conversations ਬੱਚਿਆਂ ਨਾਲ ਨਹੀਂ ਕਰਦੇ, teachers don't do that. ਜਿੱਦਾਂ Ritinder ਕਹਿੰਦੀ ਹੈ, this is about being inclusive. ਨਾਲੇ ਜੇ ਤੁਸੀਂ ਸੋਚੋ, not all kids feel like they are belonging in a school. ਹੁਣ ਮੇਰੇ ਕੋਲ ਹੈਗੀ research ਉਹਨਾਂ ਨੇ ਕੀਤਾ ਸੀ, I've got some stats. 19% of high school students identify as gay, lesbian, transgendered, bisexual, but they're not BC? Heterosexual. Yes. Is that in BC? Yep. Okay. 1% of BC high school students identify as transgendered. 5% of Aboriginal students identify as two-spirit. 42% of BC LGBTQ K-12 students have been victims of cyberbullying, compared to only 14% of non-LGBTQ students. In the past year, why this resource is why it is so important to be inclusive is ਜਿਹੜੇ ਇਹ ਬੱਚੇ ਆ, they are 7 times more to contemplate suicide. So ਸਾਨੂੰ schools which adjust ਕਰਨਾ ਪੈਣਾ ਆ to make sure
ਸਾਰੇ ਬੱਚੇ belong ਕਰਦੇ are included. So ਜਿਹੜੇ resources ਹੈ they have to reflect what we look like. ਹੁਣ ਜੇ ਤੁਸੀਂ ਸੋਚਦੇ ਆ ਅਸੀਂ for many years ਜਿਹੜੇ ਸਾਡੇ textbooks ਸੀ they were all about ਗੋਰਿਆਂ ਦਾ history, right? But ਅਸੀਂ ਹੁਣ recognize ਕਰਦੇ ਆ that the Kamagata-Maru was just as significant. What happened to Chinese people, Japanese internment, those things matter too. That is including them into the real history of education. This is kind of along the same lines. We want all kids reflected in what they learn, and school is a place for them to be safe at. So SOGI is just like Ritinder said, it's just a resource. Just a resource. I'll add something. ਮੇਰੇ ਕੋਈ ਸਕੂਲ ਏਜ ਚਿਲਡਰਨ ਨੇ ਨਾਲ ਉਹ ਬੁੱਕਾਂ ਲਾਇਬ੍ਰੇਰੀ ਤੋਂ ਲਿਆਉਂਦੇ ਆ ਨਾਲ ਹੁਣ ਲਾਇਬ੍ਰੇਰੀ ਬੁੱਕਸ ਜਿਵੇਂ ਰੱਖੜੀ ਮਾਰੇ ਇੱਕ ਬੁੱਕ ਲੈਂਦੀ ਸੀ ਮੇਰੀ ਡਾਟਰ ਨੇ ਨਾਲ ਦੀਵਾਲੀ ਦੀ ਬੁੱਕ ਮੇਰੀ ਡਾਟਰ ਨੇ ਵੀ ਲੈਂਦੀ ਸੀ ਸੋ ਜਿਹੜੀ ਪਾਲਿਸੀ ਹੈਗੀ ਆ ਐਲੀਮੈਂਟਰੀ ਸਕੂਲ ਲਈ ਉਹ ਇਨਕਲੂਸਿਵ ਲਿਟਰੇਚਰ ਲਈ ਆ ਵੀ community reflect ਹੋਣ ਲਾਇਬ੍ਰੇਰੀ ਦੇ ਵਿੱਚ ਰਾਈਟ ਨਾਲ ਜਿਹੜਾ ਕੰਟੈਂਟ ਉਹ ਬੁੱਕਾਂ ਦੇ ਵਿੱਚ ਆ ਇਹ ਨਹੀਂ ਹੈਗਾ ਵੀ ਐਕਸਪਲੇਨ ਕਰਦੇ ਆ ਸੇਮ ਸੈਕਸ ਰਿਲੇਸ਼ਨਸ਼ਿਪ ਕੀ ਆ ਐ ਆ ਵੀ ਉਹ ਸਟੋਰੀ ਦੇ ਵਿੱਚ ਇੱਕ ਸਟੂਡੈਂਟ ਕਲਾਸ ਦੇ ਵਿੱਚ ਦੋ ਮॉम्स ਨੇ ਜਾਂ ਦੋ ਡੈਡਸ ਨੇ community reflect ਕਰਦੇ ਆ so ਇਹ imagery ਬਹੁਤ important ਆ ਵੀ students you're exposed to it in the community right so curriculum ਦੇ ਵਿੱਚ ਵੀ ਬਹੁਤ important ਆ ਵੀ teachers inclusive lens not age appropriate okay both age appropriate ਹੈਗਾ ਜੀ who is responsible for assuring that the district the teachers the principal so ਜੇ ਕਿਸੇ ਕੋਲ ਕੋਈ complaint ਹੈਗੀ ਆ ਵੀ ਮੇਰੇ student ਨੂੰ pornographic image ਦਿਖਾਇਆ ਜਾਂ ਕੋਈ explicit image ਦਿਖਾਇਆ I encourage you come talk to the teacher ਜੇ teacher ਨੇ ਸਾਰੇ students ਨੂੰ ਆ ਦਿਖਾਇਆ ਆਪਦੀ ਡਿਸਟ੍ਰਿਕਟ ਨਾਲ ਗੱਲ ਕਰੋ ਆਪਦੀ ਟੀਚਰ ਦੇ ਨਾਲ ਗੱਲ ਕਰੋ ਆਪਦੇ ਪ੍ਰਿੰਸੀਪਲ ਦੇ ਗੱਲ ਕਰੋ ਬਿਕਾਜ਼ ਕੋਈ ਐਕਸਪਲਿਸਿਟ ਕੰਟੈਂਟ ਸਾਡੀ ਡਿਸਟ੍ਰਿਕਟ ਦੇ ਕਰਿਕੂਲਮ ਦੇ ਵਿੱਚ ਹੈਗਾ ਨਹੀਂ ਓਕੇ ਸੋ ਹੁਣ ਆਪਾਂ ਇਹਨਾਂ ਦਾ ਪੱਖ ਸਮਝੇ ਹਾਂ ਜੀ ਟੀਚਰਸ ਦਾ ਵੀ ਆਪਾਂ ਪੱਖ ਸਮਝ ਗਏ ਸਕੂਲ ਡਿਸਟ੍ਰਿਕਟ ਦਾ ਵੀ ਆਪਾਂ ਪੱਖ ਸਮਝ ਗਏ ਕਿ ਯੈਸ ਇਨਕਲੂਸਿਵ ਹੋਣਾ ਜ਼ਰੂਰੀ ਹੈ ਜਿਹੜੇ ਬੱਚੇ ਹੁਣ ਫੋਰ ਐਗਜ਼ਾਮਪਲ ਜੇ ਇੱਕ ਬੱਚੇ ਦੀਆਂ ਦੋ ਮॉम्स ਨੇ ਤਾਂ ਉਸ ਬੱਚੇ ਨੂੰ ਵੀ ਵੈਲਕਮ ਫੀਲ ਹੋਵੇ ਸਕੂਲ ਦੇ ਵਿੱਚ ਉਹ ਬਾਕੀ ਬੱਚਿਆਂ ਨੂੰ ਇਸ ਚੀਜ਼ ਨੂੰ ਦੱਸਣਾ ਕਿ ਓਕੇ ਫਾਈਨ ਜੇ ਉਹਦੀਆਂ ਟੂ ਮॉम्स ਵੀ ਹੈਗੀਆਂ ਨਾ ਦੈਟ ਕਿਡ ਇਜ਼ ਵੈਲਕਮ ਇਨ ਦ ਸੋਸਾਇਟੀ ਵੈਲਕਮ ਇਨ ਦ ਸਕੂਲ ਡੋਂਟ ਡਿਸਕ੍ਰਿਮੀਨੇਟ them ਡਿਸਕ੍ਰਿਮੀਨੇਟ ਨਾ ਕਰੋ ਸੋ ਉਹ ਬੱਚਿਆਂ ਨੂੰ ਸਿਖਾਉਣਾ ਜ਼ਰੂਰੀ ਹੈ ਜੀ ਹੁਣ ਪੇਰੈਂਟਸ ਕਰਨੀ ਜਾਂਦੇ ਆ ਜੀ ਜੱਸੀ ਸਿੱਧੂ ਜੀ ਨਵ ਸਿੰਘ ਜੀ ਤੁਸੀਂ ਦੱਸੋ ਜੀ ਤੁਹਾਡੇ ਕੀ ਕੰਸਰਨਸ ਨੇ ਮੈਨੂੰ ਜੱਸੀ ਸਿੱਧੂ ਜੀ ਨੇ ਸਾਡੇ ਕਨੈਕਟ FM ਦੇ WhatsApp ਤੇ ਇੱਕ ਈਮੇਲ ਫਾਰਵਰਡ ਕੀਤੀ ਸੀ ਜਿਹੜੀ ਸ਼ਾਇਦ ਤੁਸੀਂ ਸਰੀ ਸਕੂਲ ਡਿਸਟ੍ਰਿਕਟ ਨੂੰ ਭੇਜੀ ਹੈ ਨਾ ਉਸ ਈਮੇਲ ਦੇ ਵਿੱਚ ਜਿਹੜੀਆਂ ਇਮੇਜਸ ਦੇਖੀਆਂ ਗਈਆਂ ਜਿਹੜੀਆਂ ਬੁੱਕਸ ਦੀਆਂ ਇਹਨਾਂ ਨੇ ਕੁਛ ਨਾ ਬੁੱਕਸ ਨਾਲ ਲਗਾਈਆਂ ਸੀਗੀਆਂ ਅਟੈਚ ਕੀਤੀਆਂ ਸੀਗੀਆਂ ਬੁੱਕਸ ਅਟੈਚਮੈਂਟਸ ਭੇਜੀਆਂ ਸੀ ਉਹ ਬੁੱਕਸ ਦੇ ਨਾਮ ਸੀਗੇ ਫੋਰ ਐਗਜ਼ਾਮਪਲ ਸੈਕਸ ਇਜ਼ ਅ ਫਨੀ ਵਰਡ ਆਲ ਬॉयਜ਼ ਆਰਨਟ ਬਲੂ ਫਨ ਹੋਮ ਇੱਦਾਂ ਕਰਕੇ ਇਹ ਬੁੱਕ ਸੀਗੀ ਉਹਦੇ ਵਿੱਚ ਜਿਹੜੀਆਂ ਇਮੇਜਸ ਸੀਗੀਆਂ ਨਾ ਉਹ I wouldn't say ਕਿ ਉਹ I wouldn't shy away from saying ਕਿ ਉਹ explicit ਸੀਗੀਆਂ ਸੋ ਜੇ ਉਹ ਇਮੇਜਸ ਦਿਖਾਈਆਂ ਜਾ ਰਹੀਆਂ ਨੇ ਤੇ ਜੇ ਇਹਨਾਂ ਦਾ ਪੇਰੈਂਟਸ ਦਾ ਕੰਸਰਨ ਹੈ ਮੇਰੇ ਖਿਆਲ ਆਪਾਂ ਨੂੰ ਪੇਰੈਂਟਸ ਦਾ ਕੰਸਰਨ ਸੁਣਨਾ ਵੀ ਜ਼ਰੂਰੀ ਹੈ ਜੀ ਦੱਸੋ ਜੀ ਤੁਹਾਡੇ ਕੀ ਕੰਸਰਨਸ ਨੇ ਵਾਟ ਕੰਸਰਨਸ ਡੂ ਯੂ ਹੈਵ ਸਾਡਾ ਕੰਸਰਨ ਭੈਣ ਇਹੀ ਹੈ ਕਿ ਪਹਿਲਾਂ ਤਾਂ ਆਪਾਂ ਕਲੀਅਰ ਕਰ ਦਈਏ ਵੀ ਐਜ਼ ਏ ਪੇਰੈਂਟਸ ਸਾਡਾ LGBT ਕਮਿਊਨਿਟੀ ਦੇ ਨਾਲ ਕੋਈ ਅਸੀਂ ਉਹਨਾਂ ਨੂੰ ਨਫ਼ਰਤ ਨਹੀਂ ਕਰਦੇ ਸਾਡਾ ਕੋਈ ਉਹਨਾਂ ਪ੍ਰਤੀ ਮਾੜਾ ਵਿਚਾਰ ਨਹੀਂ ਹੈਗਾ ਅਸੀਂ ਬਿਲਕੁਲ ਉਹਨਾਂ ਦੀ ਕਦਰ ਕਰਦੇ ਹਾਂ ਰਿਸਪੈਕਟ ਕਰਦੇ ਹਾਂ ਨਾਲ ਦੀ ਨਾਲ ਅਸੀਂ ਸੋਜੀ ਨਾਲ ਵੀ ਸਹਿਮਤ ਹਾਂ ਅੱਛਾ ਜੀ ਪਰ ਸੋਜੀ ਨੂੰ ਸਿਖਾਉਣ ਦੇ ਲਈ ਜਿਹੜੀਆਂ ਚੀਜ਼ਾਂ ਵਰਤੀਆਂ ਜਾ ਰਹੀਆਂ ਨੇ ਤੇ ਜਿਹੜੀ ਉਮਰ ਤੇ ਵਰਤੀਆਂ ਜਾ ਰਹੀਆਂ ਨੇ ਸਾਡਾ ਕੰਸਰਨ ਉਹ ਹੈ ਸੋ ਰਿਸੋਰਸਿਸ ਐਂਡ ਏਜ ਐਪਰੋਪਰੀਏਟ ਦੋ ਇਹਨਾਂ ਦੇ ਕੰਸਰਨਸ ਹੈ ਹਾਂਜੀ ਸੋ ਮੈਂ ਲਾਇਬ੍ਰੇਰੀ ਬੁੱਕਸ ਬਾਰੇ ਐਡਰੈਸ ਕਰ ਸਕਦੀ ਹਾਂ ਸੋ ਜਿਹੜੇ ਲਾਇਬ੍ਰੇਰੀ ਬੁੱਕ ਇੱਕ ਆ ਜਿਹੜੀ ਇਮੇਜਸ ਆਈ ਥਿੰਕ ਬਹੁਤ ਸਰਕੂਲੇਟ ਹੋਈ ਜਾਂਦੀਆਂ ਉਹ ਲਾਇਬ੍ਰੇਰੀ ਬੁੱਕ ਸਮ ਆਫ ਆਰ ਸੈਕੰਡਰੀ ਸਕੂਲ ਦੇ ਵਿੱਚ ਨੇ ਰਾਈਟ ਨਾਲ ਇੱਕ ਏਰੀਆ ਦੇ ਵਿੱਚ ਆ ਜਿੱਥੇ ਜੇ ਕੋਈ ਸਟੂਡੈਂਟ ਆ ਇਨਫੋਰਮੇਸ਼ਨ ਦੇਖਣਾ ਮੰਗਦੇ ਆ ਕਿ ਸਾਨੂੰ ਪਤਾ ਸਾਰੇ ਸਟੂਡੈਂਟਸ ਕੋਲ ਫੋਨ ਹੈਗਾ ਕੋਈ ਵੀ ਚੀਜ਼ ਤੁਸੀਂ ਦੇਖ ਸਕਦੇ ਹੋ ਇਟਸ ਐਟ ਦੇਅਰ ਫਿੰਗਰ ਟਿਪਸ ਆਪਾਂ ਪਤਾ ਵੀ ਗੂਗਲ ਕਰ ਸਕਦੇ ਆ ਨਾਲ ਸਟੂਡੈਂਟਸ ਕਰਦੇ ਵੀ ਆ ਰਾਈਟ ਬਿਕਾਜ਼ ਜੇ ਟਰਸਟਡ ਰਿਲੇਸ਼ਨਸ਼ਿਪ ਟੀਚਰ ਜਾਂ ਸਕੂਲ ਦੇ ਨਾਲ ਆ ਉਹ ਫਿਰ ਪੁੱਛਦੇ ਵੀ ਆ ਵੀ ਆ ਕੀ ਆ ਵੀ ਸੋ ਲਾਇਬ੍ਰੇਰੀਜ਼ ਇੱਕ ਸੇਫ ਇਨਵਾਇਰਨਮੈਂਟ ਆ ਸਟੂਡੈਂਟਸ ਲਈ ਇੱਕ ਕੰਟਰੋਲਡ ਇਨਵਾਇਰਨਮੈਂਟ ਆ ਜਿੱਥੇ ਸਾਡੇ ਕੋਲ ਪਾਲਿਸੀਜ਼ ਹੈਗੀਆਂ ਜਿਹੜੇ ਚਾਈਲਡ ਡਿਵੈਲਪਮੈਂਟ ਐਕਸਪਰਟਸ ਨੇ ਪਾਲਿਸੀਜ਼ ਬਣਾਈਆਂ ਸੋ ਜਿਹੜੀ ਬੁੱਕਸ ਲਾਇਬ੍ਰੇਰੀ ਦੇ ਵਿੱਚ ਆ ਨਾ ਇਕੱਲੀ ਸਾਡੀ ਲਾਇਬ੍ਰੇਰੀ ਡਿਸਟ੍ਰਿਕਟ ਦੀ ਲਾਇਬ੍ਰੇਰੀਜ਼ ਦੇ ਵਿੱਚ ਨਹੀਂ ਕਮਿਊਨਿਟੀ ਲਾਇਬ੍ਰੇਰੀਜ਼ ਦੇ ਵਿੱਚ ਆ ਬੁੱਕ ਸਟੋਰਸ ਦੇ ਵਿੱਚ ਨੇ ਰਾਈਟ ਸੋ ਇੱਥੇ ਸਟੂਡੈਂਟਸ ਇਨਫੋਰਮੇਸ਼ਨ ਦੇਖ ਸਕਦੇ ਆ ਲੁੱਕ ਇਟ ਅਪ ਇਫ ਦੇ ਵਾਂਟ ਓਲਡਰ ਸਟੂਡੈਂਟਸ ਰਾਈਟ ਸੋ ਇਹ ਪਹਿਲੀ ਗੱਲ ਆ ਆਈ ਥਿੰਕ ਇਨਫੋਰਮੇਸ਼ਨ ਸਰਕੂਲੇਟ older as in how old
secondary schools only. Okay. And they're in certain areas. It's not like they're advertised, right? It's if a student wants to look this up. We know they can look up anything. So these books have been chosen with a lens of letting, like it's their identity. They're exploring, especially as they get older, right? And so if they're looking this up, this is a safe, controlled environment where there's a teacher that can address any of their questions, right? And the other thing is, we're not hiding anything from parents, right? ਅਸੀਂ ਮੰਗਦੇ ਆ ਵੀ parents engaged ਹੋਣ, right? So ਕਈ different avenues ਹੈਗੇ ਆ parents ਨੂੰ engaged ਹੋਣ ਨੂੰ ਸਾਡੀ district ਲਈ, and I think most districts, right? Parent teacher interviews ਹੈਗੇ ਆ, planners ਹੈਗੇ ਆ, like district ਬਹੁਤ investment ਕਰਦੇ ਆ ਇਹ channel ਦੇ ਵਿੱਚ। ਅਸੀਂ Microsoft Teams ਕੀਤੀ ਆ ਵੀ ਫਿਰ ਪਤਾ parents work ਕਰਦੇ ਆ, ਪਰ ਹਜੇ ਵੀ ਅਸੀਂ ਮੰਗਦੇ ਆ ਵੀ ਉਹ participate ਕਰਨ ਰਤਿੰਦਰ ਆਪਾਂ ਸੁਣ ਵੀ ਲਈਏ ਉਹਨਾਂ ਦੇ ਕੰਸਰਨਸ ਵੀ ਸੁਣੀਏ ਹੈ ਹਾਂਜੀ ਦੱਸੋ ਜੀ ਏਜ ਐਪਰੋਪ੍ਰੀਏਟ ਐਂਡ ਰਿਸੋਰਸਸ ਇਹ ਤੁਸੀਂ ਦੋ ਕੰਸਰਨਸ ਆਪਣੇ ਰੇਜ਼ ਜੀ ਬਿਲਕੁਲ ਹੁਣ ਇਹਨਾਂ ਨੂੰ ਸਪੋਰਟ ਕਰਦੇ ਪੁਆਇੰਟਸ ਤੋਂ ਸਪੋਰਟ ਕਰਦੇ ਪੁਆਇੰਟਸ ਪਹਿਲੀ ਗੱਲ ਤਾਂ ਜੋ ਇਹਨਾਂ ਨੇ ਦੱਸਿਆ ਕਿ ਇਹ ਸਿਰਫ ਸੈਕੰਡਰੀ ਸਕੂਲਸ ਦੇ ਵਿੱਚ ਹੈ ਸਾਡੇ ਕੋਲ ਪ੍ਰੂਫਸ ਹੈਗੇ ਨੇ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ ਕਿ ਐਲੀਮੈਂਟਰੀ ਸਕੂਲਾਂ ਦੇ ਵਿੱਚ ਵੀ ਇਦਾਂ ਦੀਆਂ ਬੁੱਕਸ ਅਵੇਲੇਬਲ ਹੈਗੀਆਂ ਨੇ ਮੈਨੂੰ ਮੇਰੀ ਗੱਲ ਪੂਰੀ ਹਾਂਜੀ ਬਿਲਕੁਲ ਸਰੀ ਸਕੂਲ ਡਿਸਟ੍ਰਿਕਟ ਦੀ ਗੱਲ ਕਰ ਸਰੀ ਸਕੂਲ ਡਿਸਟ੍ਰਿਕਟ ਦੀ ਗੱਲ ਕਰ ਰਹੇ ਹਾਂ ਤੇ ਚਲੋ ਜੇ ਮੈਂ ਤੁਹਾਡੀ ਗੱਲ ਮੰਨ ਵੀ ਲਵਾਂ ਤੇ ਕੀ ਤੁਸੀਂ ਸਾਨੂੰ ਗਰੰਟੀ ਕਰ ਸਕਦੇ ਹੋ ਸਾਨੂੰ ਲਿਖ ਕੇ ਦੇ ਸਕਦੇ ਹੋ ਕਿ ਐਲੀਮੈਂਟਰੀ ਸਕੂਲਾਂ ਦੇ ਵਿੱਚ ਕੁਝ ਅਵੇਲੇਬਲ ਇਦਾਂ ਦੀ ਕੋਈ ਬੁੱਕਸ ਅਵੇਲੇਬਲ ਨਹੀਂ ਹੈਗੇ ਜੇ ਤੁਸੀਂ ਵਾਕਈ ਸਹੀ ਹੋ ਓਕੇ ਰਤਿੰਦਰ ਕੈਨ ਯੂ ਗਾਇਜ਼ ਲੁੱਕ ਇਨਟੂ ਇਟ ਕੀ ਤੁਸੀਂ ਇਹ ਦੇਖੋਗੇ ਤੁਸੀਂ ਇਹਨੂੰ ਲੱਭਣ ਦੀ ਕੋਸ਼ਿਸ਼ ਕਰੋਗੇ ਵੀ ਜਿਹੜਾ ਇਹਨਾਂ ਦਾ ਵੀ ਐਕਸਪਲਿਸਿਟ ਨਾ ਪੋਰਨੋਗ੍ਰਾਫਿਕ ਇਮੇजेस ਜਿਹੜੀ ਲਿਟਰੇਚਰ ਦੇ ਵਿੱਚ ਆ ਇਮੇजेस ਨੇ ਇਹ ਸਾਡੀ ਐਲੀਮੈਂਟਰੀ ਸਕੂਲ ਦੇ ਵਿੱਚ ਹੈਗੀ ਨਹੀਂ ਨਾ ਜੇ ਕੋਈ ਪੈਰੈਂਟ ਜੇ ਤੁਹਾਡੇ ਸਕੂਲ ਜੇ ਤੁਸੀਂ ਸਰੀ ਦੇ ਪੈਰੈਂਟ ਆ ਨਾ ਤੁਹਾਡੇ ਚਾਈਲਡ ਦੇ ਸਕੂਲ ਦੇ ਵਿੱਚ ਆ ਯਾ ਓਕੇ ਫਿਰ ਮੈਂ ਇਨਕਰੇਜ ਕਰਦੀ ਆ ਆਪਦੇ ਪ੍ਰਿੰਸੀਪਲ ਦੇ ਨਾਲ ਗੱਲ ਕਰੋ district ਦੇ ਨਾਲ ਗੱਲ ਕਰੋ it's more productive to say that I don't look at this image my elementary child brought this home ਜੇ ਤੁਹਾਡੇ ਸਟੂਡੈਂਟ ਨੇ ਘਰੇ ਬੁੱਕ ਲਿਆਂਦੀ ਆ ਨਾਲ ਇਮੇਜ ਕੋਈ explicit ਆ like ਮੈਂ ਤੁਹਾਨੂੰ ਦੱਸ ਦਿੰਦੀ ਆ ਸਾਡੀ ਡਿਸਟ੍ਰਿਕਟ ਬਹੁਤ ਕੇਅਰ ਲੈਂਦੀ ਆ resources choose ਕਰਨ ਨੂੰ right ਕੀ ਤੁਹਾਡੇ ਬੱਚੇ ਨੇ ਇਹ ਕਿਤਾਬ ਦਿਖਾਈ ਹੈ ਤੁਹਾਨੂੰ ਘਰੇ ਲਿਆ ਕੇ ਨਹੀਂ ਮੇਰੇ ਆਪਣੇ ਬੱਚਿਆਂ ਨੇ ਦਿਖਾਈ ਹੈਗੀ ਜੀ ਪਰ ਅਸੀਂ ਜਿੰਨੀ ਕੁ ਰਿਸਰਚ ਕੀਤੀ ਹੈ ਜਿੰਨਾ ਕੁ ਦੇਖਿਆ ਈਵਨ ਪਬਲਿਕ ਲਾਇਬ੍ਰੇਰੀ ਦੀ ਜਿਹੜੀਆਂ ਵੈਬਸਾਈਟਸ ਹੈਗੀਆਂ ਨੇ ਉੱਥੇ ਇਹਨਾਂ ਦੇ ਸਕੂਲਾਂ ਦੇ ਵਿੱਚ ਕਿਹੜੀ ਬੁੱਕਸ ਅਵੇਲੇਬਲ ਹੈਗੀ ਹੈ ਮੋਸਟਲੀ ਉਹ ਦੇਖੀ ਜਾ ਸਕਦੀ ਹੈ ਜਾਂ ਕਿਹੜੀ ਲਾਇਬ੍ਰੇਰੀ ਦੇ ਵਿੱਚ ਕਿਹੜੀ ਬੁੱਕ ਪਈ ਹੈ ਉਹ ਪਬਲਿਕਲੀ ਕੋਈ ਵੀ ਜਾ ਕੇ ਉੱਥੇ ਦੇਖ ਸਕਦਾ ਹੈ ਓਕੇ ਸੋ ਹੁਣ ਇਹਦੇ ਵਿੱਚੋਂ ਆਪਣੇ ਦੋ ਪੁਆਇੰਟਸ ਨਿਕਲਿਆ ਹੈ ਜੀ ਇੱਕ ਪੁਆਇੰਟ ਇਹ ਨਿਕਲਿਆ ਹੈ ਕਿ ਜਿਹੜੇ ਪੇਰੈਂਟ ਨੂੰ ਇਸ ਚੀਜ਼ ਦਾ ਕੰਸਰਨ ਹੈ ਵੀ ਉਹਦੇ ਬੱਚੇ ਦੇ ਸਕੂਲ ਦੇ ਵਿੱਚ ਆ ਕਿਤਾਬ ਪਈ ਹੋ ਸਕਦੀ ਆ ਤਾਂ ਉਹ ਸਕੂਲ ਦੇ ਪ੍ਰਿੰਸੀਪਲ ਨੂੰ ਕੰਟੈਕਟ ਕਰੇ ਜਾਂ ਫਿਰ ਉਹ ਸਰੀ ਸਕੂਲ ਡਿਸਟ੍ਰਿਕਟ ਨੂੰ ਕੰਟੈਕਟ ਕਰੇ ਐਂਡ ਦੂਸਰੀ ਗੱਲ ਰਤਿੰਦਰ ਫॉर ਯੂ ਪਲੀਜ਼ ਦਿਸ ਇਜ਼ ਅ ਰਿਕੁਐਸਟ ਇਹ ਰਿਕੁਐਸਟ ਹੈ ਸਾਡੀ ਜੀ ਪੇਰੈਂਟਸ ਕਰਨੀਓ ਵੀ ਰਿਕੁਐਸਟ ਹੈ ਐਜ਼ ਅ ਮੀਡੀਆ ਐਜ਼ ਅ ਰਿਸਪੌਂਸਿਬਲ ਮੀਡੀਆ ਆਰਗੇਨਾਈਜੇਸ਼ਨ ਪਲੀਜ਼ ਟਰਾਈ ਟੂ ਲੁੱਕ ਇਨਟੂ ਇਟ I'll tell you right now, we do look into it. So when you're hearing stories from friends or friends of friends, so you're sure ਕਿ ਨਹੀਂ ਹੈਗੀਆਂ yeah like so ਜਿਨ੍ਹਾਂ ਨੇ ਤੁਹਾਨੂੰ ਆ ਸਟੋਰੀ ਦੱਸੀ ਆ ਉਹਨਾਂ ਨੂੰ ਕਹਿ ਦੋ ਮੈਨੂੰ ਈਮੇਲ ਕਰਨ ਨਾ ਦੱਸਣ ਵੀ ਮੇਰੇ ਚਾਈਲਡ ਨੇ ਆ ਬੁੱਕ ਤੁਹਾਨੂੰ ਲਿਆਂਦੀ ਆ ਇਦਾਂ ਕਰਦੇ ਨਾ ਫਿਰ ਤੁਸੀਂ ਸਾਨੂੰ ਲਿਖ ਕੇ ਦੇ ਦਿਓ ਕਿ ਨਹੀਂ ਹੈਗਾ ਤੁਸੀਂ ਹੁਣ ਇੰਨੇ ਕੌਨਫੀਡੈਂਟ ਹੋ ਕਿ ਸਾਡੇ ਸਕੂਲਾਂ 'ਚ ਨਹੀਂ ਹੈਗਾ ਪਰ ਤੁਸੀਂ ਫਿਰ ਸਟੋਰੀ ਸ਼ੇਅਰ ਕਰੋ ਲਾਈਕ ਦੱਸੋ ਵੀ ਕਿਹਨੇ ਦੱਸਿਆ ਕਿਹੜੀ ਬੁੱਕ ਆ ਈਮੇਲ ਹੈ ਜੀ ਉਹਦੇ ਵਿੱਚ ਉਹਨਾਂ ਨੇ ਪ੍ਰੋਪਰਲੀ ਲਿਖਿਆ ਕਿਹੜੇ ਸਕੂਲ ਮੇਰੇ ਡਾਟਰ ਜਾਂਦੇ ਆ ਸਨਰਾਈਜ਼ ਰਿਜ ਸਰੀ ਸਕੂਲ ਡਿਸਟ੍ਰਿਕਟ ਦੇ ਵਿੱਚ ਤੁਸੀਂ ਪਲੀਜ਼ ਉਹ ਈਮੇਲ ਸ਼ੇਅਰ ਕਰਿਓ ਮੈਂ ਤੁਹਾਡਾ ਕੰਟੈਕਟ ਲਵਾਂਗਾ ਪ੍ਰੋਗਰਾਮ ਤੋਂ ਬਾਅਦ ਮੈਂ ਤੁਹਾਨੂੰ ਈਮੇਲ ਵੀ ਸ਼ੇਅਰ ਕਰ ਦੂੰਗਾ ਬਟ ਵਾਈ ਆਪਾਂ ਕਿਡਸ ਨੂੰ ਉਸ ਡਾਇਰੈਕਸ਼ਨ 'ਚ ਲੈ ਕੇ ਕਿਉਂ ਜਾਣਾ ਜੇ ਹੁਣ ਬੱਚਾ ਉਹਨੂੰ ਮੰਨ ਲਓ ਕੋਈ ਆਪਾਂ ਕਹਤਾ ਵੀ ਆਹ ਕੰਮ ਨਹੀਂ ਕਰਨਾ ਹਨਾ they definitely will do it and they find out ways to do it afterwards so ਅਸੀਂ ਸਾਰਿਆਂ ਦੀ ਰਿਸਪੈਕਟ ਕਰਦੇ ਹਾਂ ਜਿਵੇਂ ਆਪਣਾ ਨੈਬ ਹੁਣਿਆਂ ਨੇ ਕਿਹਾ ਹਨਾ ਅਸੀਂ ਕਿਸੇ ਦੀ ਕੋਈ ਡਿਸਰਿਸਪੈਕਟ ਨਹੀਂ ਕਰਦੇ ਜੇ ਸਾਡਾ ਬੱਚਾ ਜਾਂ ਕਿਸੇ ਦਾ ਵੀ ਬੱਚਾ ਸਰੀ ਸਕੂਲ ਡਿਸਟ੍ਰਿਕਟ ਦੇ ਵਿੱਚ ਕੋਈ ਕੰਪਲੇਂਟ ਆਉਂਦੀ ਹੈ ਟੀਚਰਸ ਨੂੰ ਹਨਾ ਵਾਈ ਨਾਟ ਉਹਦੇ ਪੇਰੈਂਟਸ ਨੂੰ ਕਾਲ ਕੀਤੀ ਜਾਵੇ ਤੇ ਉਹਨੂੰ ਜਾਂ ਉਹਨਾਂ ਨੂੰ ਬੁਲਾ ਕੇ ਸਾਈਡ ਤੇ ਜਾਂ ਕੋਈ ਸੈਪਰੇਟ ਆਫਟਰ ਸਕੂਲ ਆਵਰ ਕੋਈ ਇਸ ਤਰ੍ਹਾਂ ਦਾ ਸਪੈਸ਼ਲ ਲੈਕਚਰ ਬਾਅਦ ਚੋਂ ਦਿੱਤਾ ਜਾਵੇ ਵਾਈ like ਸਾਰਿਆਂ ਨੂੰ ਤੁਸੀਂ shooting this information to everybody let me ask you a question have you ever had the incident happen and ਤੁਸੀਂ teachers ਨੂੰ approach ਕੀਤਾ ਬਿਲਕੁਲ ਹਾਂਜੀ ਕੀਤਾ ਬਹੁਤ ਸਾਰੀਆਂ ਈਮੇਲਸ ਭੇਜੀਆਂ ਗਈਆਂ ਨੇ ਟੀਚਰਸ ਨੂੰ ਬਟ ਵੀ ਨੈਵਰ ਗੈਟ ਅ ਰਿਸਪੌਂਸ ਬੈਕ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਈਮੇਲਸ ਭੇਜੀਆਂ ਗਈਆਂ ਨੇ ਈਵਨ ਕਿ ਸਰੀ ਬੋਰਡ ਨੂੰ ਵੀ ਈਮੇਲਸ ਭੇਜੀਆਂ ਗਈਆਂ ਨੇ ਬਟ ਵੀ ਨੈਵਰ ਹੀਅਰ ਬੈਕ ਸਰੀ ਬੋਰਡ you do hear back because I see the responses ਮੇਰੇ ਕੋਲ ਈਮੇਲ I'll share after the person that submitted it okay ਆਪਾਂ ਮੇਰੇ ਖਿਆਲ ਆਪਾਂ ਡਿਸਐਗਰੀਮੈਂਟ ਨਾ ਕਰੀਏ ਪਰ ਆਪਾਂ we'll try to find out a solution ਹੈ ਨਾ solution find ਕਰਨ ਦੀ the reason why I asked that question is because we're going into a whole lot of like rumorville, right? Rather than, okay, this happened in my school. My child came home. And I felt really horrified by it. Now, my responsibility as a parent is to go talk to that teacher first. That's what they did. That's why I'm at But when you're saying you have lots of examples of
That's what I'm asking. So you as a parent, ਤੁਹਾਡਾ ਬੱਚਾ ਤੁਹਾਡੇ ਕੋਲ ਆ ਕੇ ਤੁਹਾਨੂੰ ਕਿਹਾ ਫਿਰ ਡੈਡੀ ਅਸੀਂ ਆਹ ਪੜ੍ਹਿਆ today. That's what they're saying ਕਿ ਉਹਨਾਂ ਨੇ emails ਭੇਜੀਆਂ ਨੇ ਉਹਨਾਂ ਨੂੰ ਜਵਾਬ ਨਹੀਂ But they're talking generalizing. They're generalizing. I want to know ਜਦੋਂ specifically. ਜਨਰਲਾਈਜ਼ ਦੀ ਗੱਲ ਕਰਦੇ ਆ ਜੀ, ਮੇਰਾ ਆਪਣਾ ਬੱਚਾ ਨਹੀਂ ਹੈਗਾ, ਪਰ ਸਾਡੀਆਂ ਤੁਹਾਨੂੰ ਪਤਾ ਪੰਜਾਬੀ ਫੈਮਿਲੀਜ਼ ਵੱਡੀਆਂ ਹੁੰਦੀਆਂ ਨੇ, ਠੀਕ ਹੈ। ਸੋ ਸਾਡੀਆਂ ਫੈਮਲੀਆਂ ਦੇ ਵਿੱਚ ਯੈਸ ਹੋਇਆ, ਇਦਾਂ ਦੀਆਂ ਚੀਜ਼ਾਂ ਹੋਈਆਂ ਨੇ, they know of somebody, ਹਨਾ। ਅਸੀਂ ਈਮੇਲਾਂ ਭੇਜੀਆਂ ਨੇ, ਤੇ ਜੇਕਰ ਤੁਸੀਂ ਕਹਿੰਦੇ ਹੋ ਨਾ ਕਿ ਇਹ ਬਹੁਤ ਵੱਡਾ ਹੁਣ ਹੋ ਰਿਹਾ, ਤੇ ਅਸੀਂ ਤਾਂ ਸਿੰਪਲ ਜਿਹਾ ਸੋਲੂਸ਼ਨ ਦੇ ਰਹੇ ਹਾਂ। ਤੁਸੀਂ ਸਾਰੀ ਬੋਰਡ ਨੂੰ ਤੁਸੀਂ ਬਹੁਤ ਕੌਨਫੀਡੈਂਸ ਨਾਲ ਕਹਿ ਰਹੇ ਹੋ ਕਿ ਇਹ ਚੀਜ਼ ਸਾਡੇ ਸਕੂਲ 'ਚ ਐਲੀਮੈਂਟਰੀ 'ਚ ਹੈ ਹੀ ਨਹੀਂ, ਜਿਹੜੀ explicit images ਨੇ, right? ਨਾ pornographic images, but ਚਾਹੇ ਕੁਝ wording ਦੇ ਵਿੱਚ ਵੀ it still shouldn't be there, right? But the wording, you're only talking about images, so we're not, there's so much material out there I can share with you afterwards. ਇੱਕ ਕੁਝ ਕੁ ਤੁਹਾਡੇ ਐਲੀਮੈਂਟਰੀ ਸਕੂਲਾਂ 'ਚ ਅਵੇਲੇਬਲ ਹੈਗੀ ਹੈ। It is called It's Perfectly Normal. ਤੇ ਇਹਦੇ ਵਿੱਚ ਪਿਕਚਰਸ ਨਹੀਂ ਹੈਗੀਆਂ, ਪਰ ਇਹਦੇ ਵਿੱਚ ਜਿਹੜੀ ਲੈਂਗੁਏਜ ਯੂਜ਼ ਕੀਤੀ ਗਈ ਹੈ ਉਹ ਕੰਸਰਨਿੰਗ ਹੈ। ਲੈਂਗੁਏਜ ਕੀ ਹੈ? ਤੁਸੀਂ ਪੜੋਗੇ ਤੁਸੀਂ ਆਨਲਾਈਨ ਜੇ ਪੜ੍ਹ ਸਕਦੇ ਹੋ no, ਪੜ੍ਹ ਦਿਓ। because I don't believe it's accurate, because ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦੀ ਹਾਂ, ਸਾਨੂੰ ਕਈ emails ਆਉਂਦੀਆਂ ਸਕੂਲ ਡਿਸਟ੍ਰਿਕਟ ਨੂੰ, ਸਕੂਲ ਚੋਂ ਲੈ ਕੇ ਆਏ ਤੁਸੀਂ ਕਿਤਾਬ ਇਸ ਸਕੂਲ ਚੋਂ ਆਨਲਾਈਨ ਪ੍ਰਿੰਟ ਕੀਤੀ ਹੈ, ਆਨਲਾਈਨ ਪ੍ਰਿੰਟ ਕੀਤੀ ਹੈ। ਮੈਂ Okay. ਜਸਪ੍ਰੀਤ ਮੈਂ ਇੱਕ ਚੀਜ਼ ਕਹਿਣਾ ਮੰਗਦੀ ਹਾਂ, ਸਾਨੂੰ ਵੀ ਕੋਈ ਚੀਜ਼ਾਂ emails ਕਈ ਆਉਂਦੀਆਂ parents ਤੋਂ, right, and we try to respond to all of them, but some of them images ਨਾਲ information ਬਹੁਤ incorrect ਆ, right? ਨਾ ਜਦੋਂ ਅਸੀਂ try ਕਰਦੇ ਹਾਂ engage ਕਰਨ ਨੂੰ, like again, like ਮੈਂ encourage ਕਰਦੀ ਹਾਂ ਵੀ ਗਾਹਾਂ ਦੀ stories ਨਾ ਸੁਣੋ, ਆਪਦੇ ਟੀਚਰ ਨਾਲ ਗੱਲ ਕਰੋ, ਆਪਦੇ ਪ੍ਰਿੰਸੀਪਲ ਦੇ ਨਾਲ ਗੱਲ ਕਰੋ ਨਾ। ਜੇ ਤੁਸੀਂ ਸੋਚਦੇ ਹੋ ਉੱਥੇ ਕਿਸੇ ਨੇ ਸੁਣਿਆ ਨਹੀਂ, ਫਿਰ ਡਿਸਟ੍ਰਿਕਟ ਨੂੰ ਈਮੇਲ ਕਰੋ। ਸੋ ਕਈ ਚੈਨਲਸ ਹੈਗੇ ਹਨ, ਅਸੀਂ really we work hard to strengthen all of those channels, right? ਹੋਰ ਕੀ ਕੰਸਰਨਸ ਆ ਤੁਹਾਡੇ? ਮੈਂ ਇਹ ਗੱਲ ਇੱਕ ਮਿੰਟ ਨਿਬੇੜਦੇ ਹਾਂ। ਹਾਂਜੀ ਪਲੀਜ਼। ਅਸੀਂ ਇਹ ਸਾਰੇ ਮੁੱਦੇ ਨੂੰ ਅੱਜ ਹੀ ਖਤਮ ਕਰ ਦਿਆਂਗੇ, ਸਾਨੂੰ ਲਿਖ ਕੇ ਦੇ ਦਿਓ ਜਿੰਨੇ ਉਹਦੇ ਨਾਲ ਇਹ ਕਹਿ ਰਹੇ ਨੇ ਵੀ ਪਰ ਉੱਥੇ ਤੁਸੀਂ ਹੈ ਕਹਿੰਦੇ ਨਹੀਂ। ਵੀ explicit images ਹੈਗੇ ਨਹੀਂ, ਸੋ ਪਹਿਲਾਂ ਕਹਿੰਦੇ ਸੀਗੇ ਹੈਗੇ ਆ, ਪਰ ਮੈਂ ਕਹਿੰਦੀ ਆ explicit images element, but stories ਹੈਗੇ ਨੇ ਜਿਹੜੇ like they're about same sex couples, they're about different families. ਆਹੀ ਸਾਡਾ concern ਹੈ ਜੀ, ਹੁਣ ਮੰਨ ਰਹੇ ਨੇ ਇਸ ਗੱਲ ਨੂੰ। ਤੁਸੀਂ ਕਹਿੰਦੇ ਆ ਫਿਰ diversity ਨਹੀਂ ਹੋਣੀ ਚਾਹੀਦੀ literature ਦੇ ਵਿੱਚ, ਨਹੀਂ, right? ਪਹਿਲਾਂ ਕਹਿੰਦੇ ਆ ਵੀ ਕੋਈ ਕਹਿ ਰਹੇ ਨਹੀਂ ਕਿ diversity ਨਹੀਂ ਹੋਣੀ ਚਾਹੀਦੀ, but you just don't want your kids to learn about it. ਅਸੀਂ ਚਾਹੁੰਦੇ ਆ ਕਿ ਸਾਡੇ ਕਿਡਸ ਉੱਥੇ ਹੋਣ ਤੇ ਸਾਰੇ ਬੱਚਿਆਂ ਨੂੰ ਇਕੁਅਲੀ ਟ੍ਰੀਟ ਕੀਤਾ। ਅਸੀਂ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਕਿਵੇਂ ਕਿਸੇ ਤਰ੍ਹਾਂ ਨਾਲ ਵੀ ਉਹਨੂੰ ਕਿਸੇ ਨਾਲੋਂ ਵੱਖਰਾ ਟ੍ਰੀਟ ਕੀਤਾ, ਉਵੇਂ ਉਹਨਾਂ ਦੇ ਪੇਰੈਂਟਸ ਵੀ ਚਾਹੁੰਦੇ ਹਨਾ। ਅਸੀਂ ਚਾਹੁੰਦੇ ਨਹੀਂ, ਪਰ ਜੇ ਹੁਣ ਮੰਨ ਲਓ ਛੋਟਾ ਜਿਹਾ ਸਕੂਲ ਟ੍ਰਿਪ ਲੈ ਕੇ ਜਾਣਾ, ਉਹਦੀ ਐਗਜ਼ਾਮਪਲ ਆ, ਮੈਂ ਲੈ ਕੇ ਜਾਣਾ ਬੱਚਿਆਂ ਨੂੰ ਆਲਵੇਜ਼ ਹਨਾ, ਉਹਦੇ ਲਈ ਜੀ ਤੁਹਾਡਾ ਡਰਾਈਵਰ ਲਾਇਸੈਂਸ ਚਾਹੀਦਾ, ਤੁਹਾਡੀ ਜੀ ਇੱਥੇ ਅਥਾਰਟੀ ਸਾਈਨ ਚਾਹੀਦੇ ਆ। ਮੇਰੇ ਬੱਚੇ ਉਹਨੂੰ ਹੈਗਾ ਕਿ ਡੈਡ ਫਟਾਫਟ ਸਾਈਨ ਕਰ ਦੇਵੇ ਹਨਾ, ਤੇ ਨਿੱਕੀ ਚੀਜ਼ ਲਈ ਵਰੀ ਹੁੰਦੇ, ਬਟ ਇਹ ਏਡੀ ਵੱਡੀ ਚੀਜ਼ ਆ। ਤੁਸੀਂ ਸਕੂਲਾਂ 'ਚ ਦੱਸ ਰਹੇ ਆ, ਤੁਸੀਂ ਪੇਰੈਂਟਸ ਨੂੰ ਕਿਸੇ ਦਾ ਕੰਸੈਂਟ ਕੁਛ ਇਹਦੇ ਬਾਰੇ ਕੁਛ ਨਹੀਂ ਹੈਗਾ। ਕੀ ਪੇਰੈਂਟਸ ਤੋਂ ਕੰਸੈਂਟ ਲਿਆ ਜਾਂਦਾ? ਬੱਚਿਆਂ ਨੂੰ ਜਿਹੜੀਆਂ ਇਹ ਰਿਸੋਰਸਸ ਅਵੇਲੇਬਲ ਕਰਵਾਈਆਂ ਜਾਂਦੀਆਂ ਨੇ, ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਇਹ ਸਾਰੀਆਂ ਚੀਜ਼ਾਂ doesn't matter if it's images or anything. So age appropriate resources ਨਾਲ ਜਿਹੜੀਆਂ ਚੀਜ਼ਾਂ you know, the overall lesson of these is inclusivity, it's community, it's kindness, it's empathy, it's not discriminating. That's the overall thing. All of that is protected by the Human Rights Code. There's legislation. Our district has policies around it to keep it strengthened and protected. That's the themes that you'll see in the books. ਹੋਰ ਕੰਸਰਨ ਬੋਲੋ। ਕਿਤੇ ਇਹ ਐਵੇਂ ਨਾ ਹੋ ਜਾਵੇ ਜਿਵੇਂ ਪਾਸਟ ਵਿੱਚ ਗਵਰਨਮੈਂਟਸ ਤੋਂ ਗਲਤੀਆਂ ਹੋਈਆਂ, ਉਹਦੇ ਲਈ ਅੱਜ ਮਾਫੀ ਮੰਗ ਰਿਹਾ, ਜਿਵੇਂ ਤੁਸੀਂ ਕਾਮਾਗਟਾ ਮਰੂਦੀ ਜਾਂ ਹੋਰ ਵੀ ਬਹੁਤ ਸਾਰੀਆਂ ਗਲਤੀਆਂ ਮੈਂ ਹੁਣ ਏਅਰ ਤੇ ਕਹਿਣਾ ਨਹੀਂ ਚਾਹੁੰਦਾ, ਉਹਨਾਂ ਲਈ ਆਲਰੇਡੀ ਬਾਹਰ ਡਿਬੇਟ ਚੱਲ ਰਹੀ ਹੈ ਜਾਂ ਉਹਦੇ ਤੇ ਇਸ਼ੂ ਹੋ ਜਾਂਦੇ ਹਨ, ਮੈਂ ਰੇਡੀਓ ਤੇ ਔਨ ਏਅਰ ਕਹਿਣਾ ਨਹੀਂ ਚਾਹੁੰਦਾ। ਹੋਰ ਕੰਸਰਨਸ ਆਪਣੇ ਹੋਰ ਕੰਸਰਨ ਦੂਜਾ ਸਾਡਾ ਹੈਗਾ ਜੀ, ਜਿਹੜਾ ਵਾਸ਼ਰੂਮ ਇਹਨਾਂ ਨੇ ਸਾਂਝੇ ਕੀਤੇ ਹੋਏ ਨੇ, ਸਾਰੇ ਜੈਂਡਰ ਨਿਊਟਰਲ ਵਾਸ਼ਰੂਮ ਕੀਤੇ ਹੋਏ ਨੇ। I'll address that. So gender neutral bathrooms actually, so individual stalls ਆ ਜਿਹੜੇ ਕੋਈ ਵੀ student ਵਿੱਚ ਜਾ ਕੇ lock ਕਰ ਸਕਦੇ ਆ, private bathroom ਆ, as opposed to communal, gay stalls. So ਕੋਈ ਸਕੂਲ ਦੇ ਵਿੱਚ public bathrooms ਹੈਗੇ ਆ, ਨਾਲ gender neutral bathrooms ਆ। ਨਾ both students prefer ਕਰਦੇ ਆ ਉਹ gender neutral bathroom because ਪੂਰੀ privacy ਆ, lock ਕਰਕੇ ਤੁਸੀਂ ਇਕੱਲੇ ਹੋ stall ਦੇ ਵਿੱਚ, right? So ਸਾਰੇ students, not just transgendered, every student prefers that. So it's more private. It's actually better for students if they want to have a completely secure and private space. ਮੈਨੂੰ ਸਾਡੇ ਜਿਹੜੇ ਸੋਤੇ ਵੀ ਸੁਣ ਰਹੇ ਹੋਣਗੇ, ਤੁਸੀਂ ਵੀ ਬੈਠੇ ਹੋ, ਜੇ ਤੁਹਾਡੀ 13-14 ਸਾਲ ਦੀ ਕੁੜੀ ਹੈ ਜੀ, ਤੁਸੀਂ ਕੀ ਪ੍ਰੈਫਰ ਕਰੋਗੇ ਕਿ ਉਹ ਉਸ ਵਾਸ਼ਰੂਮ ਜਾਵੇ ਜਿੱਥੇ ਮੁੰਡੇ ਵੀ ਜਾ ਰਹੇ ਨੇ? ਕੀ ਜੈਂਡਰ ਨਿਊਟਰਲ ਵਾਸ਼ਰੂਮਸ ਹੀ ਨੇ ਕਿ ਉਸ ਸਕੂਲ ਦੇ ਵਿੱਚ ਹੋਰ ਵਾਸ਼ਰੂਮਸ ਹੈ ਨਹੀਂਗੇ? ਹੈਗੇ ਨੇ, ਦੋਨੋਂ ਨੇ, ਪਰ ਉਹ ਜੈਂਡਰ ਨਿਊਟਰਲ ਕੋਈ ਵੀ, ਜਿਵੇਂ ਆਪਾਂ ਵਰਕ ਪਲੇਸ ਵੀ ਲਾਈਕ ਜਾਓ, ਸਟਾਲ ਇੱਕ ਹੈਗਾ ਰਾਈਟ ਜਿੱਥੇ ਇੱਕ ਜਾਣਾ ਜਾ ਕੇ ਲੌਕ ਕਰ ਸਕਦੇ ਆ, ਕੋਈ ਹੋਰ ਨਹੀਂ ਅੰਦਰ ਆਉਂਦਾ, ਸੋ ਪ੍ਰਾਈਵੇਸੀ ਹੈਗੀ ਆ। ਸੋ again, for an inclusive environment, gender neutral bathrooms ਹੈਗੇ ਨੇ, but ਦੂਜੇ bathrooms ਵੀ ਹੈਗੇ ਨੇ ਸਕੂਲ ਦੇ ਵਿੱਚ,
So again, it's just another way to make every student feel welcomed ਸੋ and ਕੀ ਤੁਹਾਨੂੰ included. ਪਤਾ ਲੱਗਿਆ ਵੀ ਸਿਰਫ ਜੈਂਡਰ ਨਿਊਟਰਲ ਵਾਸ਼ਰੂਮਸ ਹੀ ਨੇ ਉਹਨਾਂ ਸਕੂਲਾਂ ਦੇ ਵਿੱਚ ਕਿ ਬਿਲਕੁਲ ਦੂਸਰੇ ਜੀ। ਵਾਸ਼ਰੂਮਸ ਵੀ ਕਿਹੜੇ ਨੇ? ਸਕੂਲ ਦੇ ਵਿੱਚ? ਜੈਂਡਰ ਨਿਊਟਰਲ ਵਾਸ਼ਰੂਮ ਜਿਹੜੇ ਉਹਨਾਂ ਦੀ ਗਿਣਤੀ ਵੱਧ ਰਹੀ ਹੈ ਦਿਨ ਬ ਦਿਨ, ਪਰ ਮੇਨ ਮਕਸਦ ਤੇ ਇਹੀ ਹੈ ਨਾ ਜੀ। ਦੇਖੋ ਹੁਣ US ਦੇ ਵਿੱਚੋਂ ਬਹੁਤ ਖਬਰਾਂ ਆ ਰਹੀਆਂ ਨੇ, ਹੁਣ ਇੱਥੇ ਵੀ ਲੋਕਲ ਵੀ ਸਾਡੇ ਕੋਲ ਕੇਸ ਆਏ ਨੇ, ਪਰ ਹਲੇ ਤੱਕ ਮਾਪਿਓ ਅੱਗੇ ਨਹੀਂ ਆ ਰਹੇ ਜਿੱਥੇ ਉਹਨਾਂ ਦੀ ਕੁੜੀਆਂ ਦੇ ਨਾਲ ਵਾਸ਼ਰੂਮ ਦੇ ਵਿੱਚ ਇਦਾਂ ਦੀਆਂ ਹਰਕਤਾਂ ਹੋਈਆਂ ਨੇ ਜਿਹੜੀਆਂ ਨਹੀਂ ਸੀ ਹੋਣੀਆਂ ਚਾਹੀਦੀਆਂ। ਐਗਜ਼ਾਮਪਲ ਦੇਵਾਂਗਾ ਜੀ। ਇਟਸ ਤੁਸੀਂ ਕਹਿਣਾ ਟੌਪਿਕ ਤਾਂ ਆਫ ਚਲੇਗਾ ਨਾ, ਵੇਪਿੰਗ ਦੇ ਇਸ਼ੂ ਆਲਰੇਡੀ ਚਾਹੇ ਪੋਰਟੇਬਲ ਦਾ, ਉਹ ਅੱਜ ਦੇ ਟੌਪਿਕ ਨਾਲ ਰਿਲੇਟਡ ਨਹੀਂ ਹੈਗਾ, ਬਟ ਮੈਂ ਛੋਟੀ ਐਗਜ਼ਾਮਪਲ ਦੇਵਾਂਗਾ। ਫੈਮਿਲੀ ਆਈ ਨੋ, ਉਹਨਾਂ ਦੀ ਡਾਟਰ ਸਾਊਥ ਸਰੀ 16 ਐਵਨਿਊ ਤੇ ਆਈ ਥਿੰਕ ਅਰਲ ਮੈਰੀਅਟ ਸਕੂਲ ਆ, ਉੱਥੇ ਪੜ੍ਹਦੀ ਆ। ਵੇਪਿੰਗ ਕਰਦੇ ਬੱਚੇ, ਸ਼ੀ ਲਿਵ ਕਲੋਜ਼ ਬਾਏ, ਯੂਜ਼ਸ ਹਰ ਬਾਥਰੂਮ ਐਟ ਹੋਮ, ਘਰੇ ਬ੍ਰੇਕ 'ਚ ਜਾਂਦੀ ਆ। ਵੇਪਿੰਗ ਦਾ ਮੁੱਦਾ ਤਾਂ ਆਪਾਂ ਸੋ ਬਹੁਤ ਵਾਰੀ ਚੱਕ ਚੁੱਕੇ ਹਾਂ। ਮੈਂ ਚਾਹੁੰਦਾ ਵੀ ਇਹਨਾਂ ਦਾ ਇਸ਼ੂ ਬਹੁਤ ਹੋਰ ਵੀ ਹੈਗੇ ਆ। SOGI ਇਜ਼ ਨਾਟ ਦਾ ਓਨਲੀ ਇਸ਼ੂ, ਤੇ ਤੁਸੀਂ ਇਹਦੇ ਤੇ ਲਾਈਕ ਫਾਲਤੂ ਆਪਾਂ ਬੈਟਲ ਗਰਾਊਂਡ ਸਕੂਲਸ ਨੂੰ ਓਕੇ, ਸੋ ਜੈਂਡਰ ਨਿਊਟਰਲ ਹੋ ਗਿਆ ਜੀ, ਇੱਕ ਆਪਣੀ ਰਿਸੋਰਸਸ ਏਜ ਐਪਰੋਪ੍ਰੀਏਟ ਵਾਲਾ ਹੋ ਗਿਆ। ਇਹ ਦੋ ਹੀ ਸਾਡੇ ਮੇਨ ਕੰਸਰਨ ਨੇ ਜੀ। SOGI ਨਾਲ ਸਾਨੂੰ ਕੋਈ ਚੱਕਰ ਨਹੀਂ, ਪਰ SOGI ਦੇ ਲਈ ਜਿਹੜੀ ਲੈਂਗੁਏਜ ਵਰਤੀ ਜਾਂਦੀ ਹੈ ਜਾਂ ਜਿਹੜੀਆਂ ਫੋਟੋਆਂ ਵਰਤੀਆਂ ਜਾਂਦੀਆਂ ਨੇ ਕਿਤਾਬਾਂ ਦੇ ਵਿੱਚ, ਤੇ ਜਿਹੜੀ ਉਮਰ ਤੇ ਵਰਤੀਆਂ ਜਾਂਦੀਆਂ ਨੇ, ਇਹ ਸਾਡਾ ਕੰਸਰਨ ਹੈ। ਤੇ ਜੈਂਡਰ ਨਿਊਟਰਲ ਜਿਹੜੇ ਵਾਸ਼ਰੂਮ ਹੁਣ ਸਕੂਲਾਂ ਦੇ ਵਿੱਚ ਵੱਧ ਰਹੇ ਨੇ ਅੱਗੇ ਦੀ ਅੱਗੇ, ਉਹ ਸਾਡਾ ਕੰਸਰਨ ਹੈ। ਠੀਕ ਹੈ ਜੀ, ਕਿਉਂਕਿ ਸਾਡੀਆਂ ਬੱਚੀਆਂ ਜਿਹੜੀਆਂ ਜਾਂਦੀਆਂ ਨੇ, ਉਹ ਜਿਹੜੇ ਪਹਿਲਾਂ ਲੇਡੀਜ਼ ਜਾਂ ਮੇਲ ਫੀਮੇਲ ਜਿਹੜੇ ਵਾਸ਼ਰੂਮ ਸੀਗੇ, ਜੇ ਬਣਾਉਣੇ ਹੀ ਨੇ, ਪਰ ਜੈਂਡਰ ਨਿਊਟਰਲ ਬਾਥਰੂਮ 'ਚ ਜਾ ਕੇ ਡੋਰ ਲੌਕ ਕਰ ਸਕਦੇ ਆ, ਕੋਈ ਨਹੀਂ ਆ ਸਕਦਾ। ਥੱਲੋਂ ਡੋਰ ਖੁੱਲੇ ਨੇ, ਪੂਰੇ ਡੋਰ ਨਹੀਂ ਹੈਗੇ। That's every elementary. That's ਥੱਲੋਂ ਡੋਰ ਖੁੱਲੇ ਨੇ, ਮੁੰਡੇ ਜਾਂਦੇ ਨੇ, ਥੱਲੋਂ ਝਾਤੀਆਂ ਮਾਰਦੇ ਨੇ, ਅੰਦਰ ਕੁੜੀ ਵਾਸ਼ਰੂਮ ਯੂਜ਼ ਕਰ ਰਹੀ ਹੈ। ਇਹ ਸਾਡੇ ਘਰਾਂ ਦੀਆਂ ਕੁੜੀਆਂ ਨੇ ਆ ਕੇ ਦੱਸਿਆ। ਨਾ ਤੁਸੀਂ ਸਕੂਲ ਨਾਲ ਗੱਲ ਕੀਤੀ ਆ? ਅੱਛਾ ਮੇਰੀ ਗੱਲ ਸੁਣੋ, ਜੇ ਹੁਣ ਆਪਾਂ ਹੋਣੀ ਕਿਉਂ ਜੇ ਕਿਸੇ ਨੇ ਬਾਥਰੂਮ ਦੇ ਥੱਲੇ, that's assault, right? Like ਇਹ ਬਹੁਤ ਸੀਰੀਅਸ ਸਕੂਲ ਲੈਂਦੇ ਆ ਜੇ ਇਹ ਜੀ ਚੀਜ਼ ਹੁੰਦੀ ਆ। ਸੋ ਆਈ ਥਿੰਕ ਜਦੋਂ ਆਪਾਂ ਸਟੋਰੀਆਂ ਸੁਣਦੇ ਆ ਨਾ, ਆਪਾਂ ਕਹਿੰਦੇ ਆ ਵੀ ਸਕੂਲਾਂ 'ਚ ਆਹ ਚੀਜ਼ਾਂ ਐਲੀਮੈਂਟਰੀ ਏਜ ਸਟੂਡੈਂਟਸ ਨੂੰ ਹੁੰਦੀਆਂ, ਇਹ ਬਹੁਤ ਇੰਪੋਰਟੈਂਟ ਆ ਵੀ ਆਪਾਂ ਆਈ ਮੀਨ ਸਕੂਲ ਦੇ ਨਾਲ ਗੱਲ ਕਰੋ। ਜੇ ਤੁਹਾਨੂੰ ਕੋਈ ਦੱਸਦਾ ਵੀ ਕੋਈ ਸਟਾਲ ਦੇ ਥੱਲੇ ਦੇਖਦਾ ਸੀਗਾ ਸਟੂਡੈਂਟਸ ਨੂੰ, that's very important and our district would take that very seriously। ਮੌਕਾ ਹੀ ਕਿਉਂ ਦੇਣਾ ਜੇ ਵਾਸ਼ਰੂਮ ਪਹਿਲਾਂ ਅੱਡੋ-ਅੱਡ ਬਣੇ ਹੋਏ ਨੇ? ਅਸੀਂ ਕਿਸੇ ਨੂੰ ਮੌਕਾ ਹੀ ਕਿਉਂ ਦੇ ਰਹੇ ਹਾਂ? ਕਿਉਂਕਿ ਮੁੰਡਾ ਉਹਨਾਂ ਵਾਸ਼ਰੂਮਾਂ ਦੇ ਵਿੱਚ ਜਾ ਕੇ ਉਹ ਕੁਝ ਕਰੇ ਤੇ ਫਿਰ ਅਸੀਂ ਸਕੂਲ ਦੇ ਨਾਲ ਜਾ ਕੇ ਲੜੀਏ, ਸਕੂਲ ਫਿਰ ਉਹਦੇ ਘਰ ਨੂੰ ਜਾਵੇ। ਜਿਵੇਂ ਸਾਰਾ ਕੁਝ ਚੱਲ ਰਿਹਾ ਉਵੇਂ ਚੱਲਣ ਕਿਉਂ ਦਿੱਤਾ ਜਾਂਦਾ? ਤੇ ਜੇਕਰ ਵਾਸ਼ਰੂਮ ਬਣਾਉਣੇ ਨੇ, ਜਿੱਦਾਂ ਡਿਸੇਬਲ ਪੀਪਲ ਲਈ ਵੱਖਰਾ ਵਾਸ਼ਰੂਮ ਹੁੰਦਾ, ਟਰਾਂਸ ਵਾਲਿਆਂ ਲਈ ਇੱਕ ਵੱਖਰਾ ਵਾਸ਼ਰੂਮ ਬਣਾ ਦਿਓ। ਸਾਡੇ ਕੁੜੀਆਂ ਵਾਲੇ ਵਾਸ਼ਰੂਮ ਦੇ ਵਿੱਚ ਮੁੰਡਿਆਂ ਨੂੰ ਭੇਜਣ ਦੀ ਕੀ ਲੋੜ ਪੈ ਗਈ? ਇਹ ਕਿੱਦਾਂ ਦੀ ਇਨਕਲੂਸਿਵਿਟੀ ਹੈ? ਇਹ ਬਣ ਸਕਦਾ ਹੈ ਰਤਿੰਦਰ? ਜਿਹੜੇ ਬੱਚੇ ਆਪਣੇ ਆਪ ਨੂੰ ਆਈਡੈਂਟੀਫਾਈ ਕਰਦੇ ਆ ਬਿਲੋਂਗਿੰਗ ਟੂ LGBTQ ਕਮਿਊਨਿਟੀ, ਕੀ ਉਹਨਾਂ ਵਾਸਤੇ ਇੱਕ ਸੈਪਰੇਟ ਵਾਸ਼ਰੂਮਸ ਹੋ ਸਕਦੇ ਆ? ਗਰਲਸ ਵਾਸਤੇ ਅੱਡ, ਬॉयਜ਼ ਵਾਸਤੇ ਅੱਡ? ਕਈ ਸਕੂਲਾਂ 'ਚ ਹੈਗੇ ਆ ਵੀ girls bathrooms ਆ, boys bathrooms, ਫਿਰ gender neutral bathroom ਆ ਜਿੱਥੇ individual ਜਾ ਕੇ lock ਕਰ ਸਕਦਾ। Most of them have that. So they've designated a bathroom that's gender neutral. ਪੇਰੈਂਟਸ ਜਿਹੜੇ ਕੰਸਰਨਡ ਪੇਰੈਂਟਸ ਹੈ, ਇਹਨਾਂ ਨੂੰ ਸਕੂਲ ਡਿਸਟ੍ਰਿਕਟ ਜਾਂ ਟੀਚਰਸ ਇਹ ਪਹਿਲਾਂ ਦੱਸਦੇ ਆ ਜੀ ਬੱਚਿਆਂ ਨੂੰ ਆਹ ਚੀਜ਼ਾਂ ਪੜ੍ਹਾਈਆਂ ਜਾ ਰਹੀਆਂ ਨੇ, ਜਾਂ ਕੋਈ ਕੰਸੈਂਟ ਫਾਰਮ ਹੁੰਦਾ ਜਿਹੜਾ ਸਾਈਨ ਕਰਾਇਆ ਜਾਂਦਾ? ਸੋ ਸੈਕਸ਼ੂਅਲ ਇਹਨਾਂ ਨੂੰ ਪਤਾ ਹੁੰਦਾ ਜੋ ਕੁਝ ਤੁਸੀਂ ਪੜ੍ਹਾ ਰਹੇ ਹੋ ਸਕੂਲਾਂ ਦੇ ਵਿੱਚ? ਹੁਣ ਆਫਟਰ ਆਲ ਦੇ ਆ ਪੇਰੈਂਟਸ, ਰਾਈਟ? ਆਈ ਗੈਸ ਇਹ ਜਿਹੜੇ ਜੱਸੀ ਸਿੱਧੂ ਭਾਜੀ, ਇਹਨਾਂ ਦੀਆਂ 2 ਬੇਟੀਆਂ ਨੇ, ਕਿ ਐਲੀਮੈਂਟਰੀ ਸਕੂਲ ਚਾਹੀਏ? ਤੁਸੀਂ ਆਪਣੇ ਬੱਚਿਆਂ ਦੀ ਉਮਰ ਦੱਸੋ। 12 and 5 ਤੁਸੀਂ ਆਪਣੇ ਬੱਚੇ ਦੀ 10 ਸੌਰੀ। ਮੇਰਾ ਇੱਕ ਬੇਟਾ ਜੀ, ਉਹ 2nd ਗ੍ਰੇਡ ਜਾ ਰਿਹਾ ਹਾਲੇ। ਅੱਛਾ, ਗ੍ਰੇਡ 2 ਦੇ ਵਿੱਚ ਬੱਚਾ ਹੋ ਗਿਆ, ਇਹਨਾਂ ਦੇ 12 and 10 ਵਾਲੇ ਬੱਚੇ ਹੈਗੇ ਜੀ। ਹੁਣ ਇਹ ਪੇਰੈਂਟਸ ਦੇ ਕੰਸਰਨਸ ਨੇ, ਉਹ ਪੇਰੈਂਟਸ ਕਹਿੰਦੇ ਵੀ ਸਾਨੂੰ ਪਹਿਲਾਂ ਦੱਸ ਦਿਓ ਤੁਸੀਂ। ਸੋ ਜੇ ਕੋਈ ਵੀ ਇਹ ਪਹਿਲਾਂ ਦੱਸ ਸਕਦੇ ਹੋ ਪੇਰੈਂਟਸ ਨੂੰ? ਸੋ ਜਿਹੜੇ ਸੈਕਸ ਐਜੂਕੇਸ਼ਨ, ਸੈਕਸ਼ੂਅਲ ਹੈਲਥ ਐਜੂਕੇਸ਼ਨ ਆ, ਉਹ ਪੇਰੈਂਟਸ ਨੂੰ ਪਹਿਲਾਂ ਪਤਾ ਹੁੰਦਾ, ਨਾਲ ਕੰਸੈਂਟ ਫਾਰਮ ਕਰਨ ਨੂੰ ਜਾਂਦਾ, ਉਹ ਸਾਈਨ ਕਰਦੇ ਆ। ਮੈਂ ਸੌਰੀ ਤੁਹਾਨੂੰ ਇੰਟਰਰਪਟ ਕਰਨੇ, which grade you are talking about? So sexual health throughout. I don't have the specific grades, but if they're talking about like, and then parents have the opportunity. Kindergarten ਤੋਂ ਹੁੰਦਾ ਹੈ ਜਤਿੰਦਰ, ਤੁਹਾਨੂੰ ਪਤਾ ਹੋ? Just sexual health. It's usually in middle years, like 5, 6, 7. Grade 5, 6, 7. Yeah. Okay. And that's different. So if parents opt out, they have to teach. The legislation is they have to teach it to their child themselves, right? Because there's benefit in kids knowing certain things. It protects them from abuse and all sorts of things. So there's lots of research on that. SOGI is not that. SOGI is a lens, right? So it's teachers to be inclusive in their classroom, for our resources to reflect the diversity of our community. And so, you know, I don't know, do you want to jump in? And yeah, like I said before, like just as Ritinder said, we just use it as a resource, right? It's to make sure that we're including all of the students that are in front of us, right? So that they don't feel left out. So like, you know, we talk about racism in schools and why it's so important to tackle that, right? It's the same thing. These are marginalized communities. We just want to make sure that they feel safe and included in the curriculum. ਤੁਸੀਂ ਹੁਣ ਇਹਨਾਂ ਦੀਆਂ ਕਿਹੜੀਆਂ ਗੱਲਾਂ ਨਾਲ ਸਹਿਮਤ ਹੋਏ ਹੋ ਜੀ? ਕਿਹੜੀਆਂ ਗੱਲਾਂ ਨਾਲ ਹਲੇ ਵੀ ਤੁਸੀਂ ਸਹਿਮਤ ਨਹੀਂ ਹੈ? ਮੈਂ ਚਾਹਣਾ ਜਿਵੇਂ ਇਹ ਹੁਣ ਕਹਿ ਰਹੇ ਆ ਤੁਸੀਂ, ਰਾਈਟ, ਕਿ ਟੀਚਰਸ ਨੂੰ ਲੈਂਸ ਦਿੱਤਾ, ਰਾਈਟ? ਯੂ ਕੀਪ ਔਨ ਸੇਇੰਗ ਦ ਟੀਚਰਸ ਨੂੰ ਲੈਂਸ, ਰਾਈਟ? ਵਾਈ ਡੋਂਟ ਵੀ ਐਜੂਕੇਟ ਆਰ ਟੀਚਰ ਰੈਦਰ ਦੈਨ ਰਿਮੂਵ ਆਲ ਦਾ ਮਟੀਰੀਅਲ
for which kids can access, right? ਤੁਸੀਂ ਉਹ ਟੀਚਰਸ ਨੂੰ ਹੀ ਮਟੀਰੀਅਲ ਦੇ ਕੇ ਟੀਚਰਸ ਨੂੰ ਐਜੂਕੇਟ ਕਰੋ, ਉਹਨਾਂ ਦੀਆਂ ਸੈਪਰੇਟ ਕਲਾਸਿਸ ਲਾਓ, they are the one teaching kids or they are the one dealing with the kids, right? ਉਹ ਸਟੂਡੈਂਟਸ ਨਾਲ ਉਹਨਾਂ ਨੇ ਡੀਲ ਕਰਨਾ ਰੈਦਰ ਕਿ ਨਾ ਕਿ ਸਟੂਡੈਂਟ ਲਈ ਬੁੱਕਸ ਅਵੇਲੇਬਲ ਹੋਣ ਜਾਂ ਕੋਈ ਮਟੀਰੀਅਲ ਅਵੇਲੇਬਲ ਹੋਵੇ ਜਾ ਕੇ ਉਹ ਦੇਖ ਸਕੇ, ਸਟੂਡੈਂਟਸ ਆਪ ਨਾ ਉਹ ਬੁੱਕਸ ਨੂੰ ਐਕਸੈਸ ਕਰ ਸਕਣ, ਸਟੂਡੈਂਟਸ ਇੰਡੀਵਿਜੂਅਲੀ ਜੇ ਜਾ ਕੇ, ਜਿਵੇਂ ਰਤਿੰਦਰ ਨੇ ਦੱਸਿਆ ਵੀ ਲਾਇਬ੍ਰੇਰੀ ਦੇ ਵਿੱਚ ਉਹ ਬੁੱਕਸ ਪਈਆਂ ਨੇ, ਜੇ ਬੱਚੇ ਜਾ ਕੇ ਉਹ ਦੇਖਣਾ ਚਾਹੁੰਦੇ ਤੇ ਦੇਖ ਸਕਦੇ ਆ ਉਹ ਬੁੱਕਸ ਨੂੰ। ਟੀਚਰਸ ਨੂੰ ਮੋਰ ਐਜੂਕੇਸ਼ਨ, ਉਹ ਬੱਚਿਆਂ ਵਾਸਤੇ ਬੁੱਕਸ ਨਾ ਅਵੇਲੇਬਲ ਕਰਵਾਈਆਂ ਜਾਣ, ਇਹਨਾਂ ਦਾ ਕਹਿਣ ਦਾ ਮਕਸਦ ਇਹ ਹੈ ਵੀ ਟੀਚਰਸ ਹੀ ਦੇਣ ਜਿਹੜੀ ਇਨਫੋਰਮੇਸ਼ਨ ਦੇ, because they are the one delivering the information to the kids, they ਬੱਚਿਆਂ are the one gonna teach them what is right or wrong. accessible ਨਾ ਹੋਵੇ। But here's the reality. Most kids don't go into the library looking for those kinds of books that you're My talking kid go about. to a library, Surrey community library, Clayton Community Library. Yeah, that's a public library, right? I'm But we're talking about her reading habits. She pick up books from the school as well as from the library. 10 books every week. She reads out every week for probably 7 to 10 books. Yeah. But they're very different. Yeah. School library versus a public school. No, library. I'm talking It's about the very reading different. habit. There's the kids. But that's different. No, but than she's what you're talking about agreement- access. agreements, You're talking disagreements ਤੇ ਆਈਏ ਜੀ। different. ਰਤਿੰਦਰ ਨੂੰ ਵੀ like she's running out of time, so we have to come to agreements and disagreements. Please ਤੁਸੀਂ ਆਪਣੇ points ਦੱਸੋ, ਤੁਸੀਂ ਕਿਹੜੀਆਂ ਗੱਲਾਂ ਨਾਲ agree ਕੀਤੇ ਹੋ, ਕਿਹੜੀਆਂ ਗੱਲਾਂ ਨਾਲ ਡਿਸਐਗਰੀ ਕੀਤੇ ਹੋ? ਓਕੇ ਜੀ, ਮੈਂ ਇਸ ਗੱਲ ਨਾਲ ਐਗਰੀ ਨਹੀਂ ਹੈਗਾ ਜਿਹੜੇ ਕਹਿੰਦੇ ਨੇ ਕਿ ਸਾਡੇ ਐਲੀਮੈਂਟਰੀ ਸਕੂਲਾਂ ਦੇ ਵਿੱਚ ਬਿਲਕੁਲ ਨਹੀਂ ਹੁੰਦਾ ਹੈਗਾ। ਓਕੇ, ਸੋ ਮੈਨੂੰ ਲੱਗਦਾ ਇੱਥੇ ਕੁਛ ਨਾ ਕੁਛ ਲੁਕੋਇਆ ਜਾ ਰਿਹਾ, ਕੁਛ ਨਾ ਕੁਛ ਜਿਹੜੀ ਗੱਲ ਹੈ ਉਹ ਸਾਫ਼ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੀ, ਕਿਉਂਕਿ ਜੇ ਇਹਨਾਂ ਨੂੰ ਆਪਣੀ ਗੱਲ ਤੇ ਇੰਨਾ ਕੁ ਯਕੀਨ ਹੈ ਤਾਂ ਇਹਨਾਂ ਨੂੰ ਸਾਨੂੰ ਪੇਰੈਂਟਸ ਨੂੰ ਸੈਟੀਸਫਾਈ ਕਰਨ ਲਈ ਲਿਖ ਕੇ ਦੇਣ 'ਚ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਠੀਕ ਹੈ, ਕਿਉਂਕਿ ਜੇ ਇੰਨੇ ਹੀ ਸੱਚੇ ਨੇ ਕਿ ਨਹੀਂ ਹੈਗਾ ਤਾਂ ਲਿਖ ਕੇ ਗੱਲ ਨਿਬੇੜੋ, ਸਾਨੂੰ ਸਾਰਿਆਂ ਨੂੰ ਚੁੱਪ ਕਰਾਓ। ਠੀਕ ਹੈ, ਠੀਕ ਹੈ ਜੀ। ਦੂਸਰਾ ਕੰਸਰਨ ਇਹਨਾਂ ਦਾ ਜਿਹੜਾ ਕਹਿੰਦੇ ਨੇ ਜੀ ਉਹ ਵਾਸ਼ਰੂਮ ਦੇ ਵਿੱਚ ਜ਼ਿਆਦਾ ਸੇਫ ਮਹਿਸੂਸ ਕਰਦੇ ਨੇ ਤਾਂ ਕਰਕੇ ਅਸੀਂ ਕੀਤਾ ਗਿਆ, ਬਿਲਕੁਲ ਨਹੀਂ ਕਰਦੇ ਹੈਗੇ ਜੀ। ਸਾਡੇ ਘਰ ਦੀਆਂ ਕੁੜੀਆਂ, ਮੈਨੂੰ ਲੱਗਦਾ ਬਹੁਤ ਸਾਰੇ ਪੇਰੈਂਟਸ ਜੇ ਤੁਸੀਂ ਫੋਨ ਕਰਨ ਨੂੰ ਕਹੋ ਤਾਂ ਹੁਣੇ ਤੁਹਾਨੂੰ ਕਰਕੇ ਦੱਸ ਦੇਣਗੇ ਵੀ ਸਾਡੀਆਂ ਬੱਚੀਆਂ ਵਾਸ਼ਰੂਮ ਜਾ ਕੇ ਸੇਫ ਨਹੀਂ ਮਹਿਸੂਸ ਕਰਦੀਆਂ ਹੈਗੀਆਂ। ਓਕੇ, ਠੀਕ ਹੈ ਜੀ। ਤੇ ਜਿਹੜਾ ਨੰਬਰ ਹੈ ਜੈਂਡਰ ਨਿਊਟਰਲ ਵਾਸ਼ਰੂਮ ਦਾ ਉਹ ਸਕੂਲਾਂ ਦੇ ਵਿੱਚ ਵੱਧ ਰਹੇ ਨੇ, ਜ਼ਿਆਦਾ ਤੋਂ ਜ਼ਿਆਦਾ ਸਕੂਲਾਂ ਨੂੰ ਜੈਂਡਰ ਨਿਊਟਰਲ ਵਾਸ਼ਰੂਮ ਜਿਹੜੇ ਨੇ ਉਹ ਪ੍ਰੋਵਾਈਡ ਕੀਤੇ ਜਾ ਰਹੇ ਨੇ, ਦੂਜੇ ਵਾਸ਼ਰੂਮਾਂ ਦੀ ਗਿਣਤੀ ਘਟਾਈ ਜਾ ਰਹੀ ਹੈ। ਇੱਕ ਜਾਂ ਦੋ ਦੂਸਰੇ ਵਾਸ਼ਰੂਮ ਹੋਣਗੇ ਜਿਹੜੇ ਇੰਡੀਵਿਜੂਅਲੀ ਵਧ ਸਕਦੇ ਹੋ, ਜੇ ਉਹ ਬਿਜ਼ੀ ਹੋਣ ਤਾਂ ਬੱਚਿਆਂ ਨੂੰ ਮਜਬੂਰਨ ਜੈਂਡਰ ਨਿਊਟਰਲ ਵਾਸ਼ਰੂਮ ਜਾਣਾ ਪੈਂਦਾ ਜੇ ਉਹਨਾਂ ਨੂੰ ਜਾਣਾ ਹੋਵੇ ਤਾਂ। ਠੀਕ ਹੈ ਜੀ। ਤੀਸਰੇ ਨੰਬਰ ਦੇ ਉੱਤੇ ਅਸੀਂ ਇਹਨਾਂ ਦੇ ਨਾਲ ਐਗਰੀ ਹਾਂ, ਸੋਜੀ ਹੋਣੀ ਚਾਹੀਦੀ ਹੈ, ਪਰ ਇੱਕ ਏਜ ਤੋਂ ਬਾਅਦ ਉਹਨਾਂ ਨੇ ਸਿਰਫ ਗੱਲ ਇਸ ਜ਼ੋਰ ਦਿੱਤਾ ਜੀ ਜਿਹੜੇ ਐਲੀਮੈਂਟਰੀ ਸਕੂਲਾਂ ਦੇ ਵਿੱਚ ਕਿਤਾਬਾਂ ਨੇ ਉਹਨਾਂ 'ਚ ਇੱਦਾਂ ਦੀਆਂ ਫੋਟੋਆਂ ਨਹੀਂ ਹੈਗੀਆਂ, ਪਰ ਉੱਦਾਂ ਦੀ ਲੈਂਗੁਏਜ ਲਿਖੀ ਹੋਈ ਹੈ, ਇਸ ਗੱਲ ਤੋਂ ਉਹ ਵੀ ਨਹੀਂ ਮੁੱਕਰ ਰਹੇ ਹੈਗੇ। ਉੱਦਾਂ ਦੀ ਵਰਡਿੰਗ ਉਹਦੇ ਵਿੱਚ ਹੈਗੀ ਹੈ ਜੋ ਪੜ੍ਹ ਕੇ ਉਹ ਰੇਡੀਓ ਤੋਂ ਸੁਣਾਉਣ ਨੂੰ ਤਿਆਰ ਨਹੀਂ ਹੈਗੇ, ਨਾ ਹੀ ਤੁਸੀਂ ਸਾਨੂੰ ਸੁਣਾਉਣ ਦੇਣਾ, ਕਿਉਂਕਿ ਪਿੱਛੇ ਜੇ ਲੈਜਿਸਲੇਚਰ ਵੀ ਗੱਲ ਉੱਠੀ ਸੀ ਤਾਂ ਸਪੀਕਰ ਸਾਹਿਬ ਨੇ ਬੰਦ ਕਰਾਤੀ ਸੀ ਉਹ ਗੱਲ। ਸੋ ਜੇ ਅਸੀਂ ਅਡਲਟ ਇੱਥੇ ਬੈਠੇ ਹਾਂ 5, ਜੇ ਅਸੀਂ ਆਪਸ 'ਚ ਉਹ ਨਹੀਂ ਪੜ੍ਹ ਸਕਦੇ ਤਾਂ ਸਾਡੇ ਬੱਚਿਆਂ ਨੂੰ ਚੀਜ਼ ਕਿਉਂ ਪੜ੍ਹਾਈ ਜਾਵੇ? ਠੀਕ ਹੈ ਜੀ, ਇਹ ਸਾਡਾ ਕੰਸਰਨ ਹੈ ਜੀ। 3 ਕੰਸਰਨਸ ਆਏ ਜਤਿੰਦਰ, ਰਤਿੰਦਰ, ਮੈਂ ਫਾਈਨਲੀ ਉਹਨੂੰ ਸਮ ਅਪ ਕਰਦੀ ਹਾਂ ਜੀ। ਦੱਸਿਓ ਤੁਸੀਂ ਇਹਨਾਂ ਕੰਸਰਨਸ ਨੂੰ ਕਿਵੇਂ ਐਡਰੈਸ ਕਰ ਸਕਦੇ ਹੋ, ਸਾਨੂੰ ਦੱਸਿਓ ਪਲੀਜ਼। ਇੱਕ ਤਾਂ ਉਹ ਕਹਿੰਦੇ ਕਿ ਮਟੀਰੀਅਲ ਅਵੇਲੇਬਲ ਹੈਗਾ ਐਲੀਮੈਂਟਰੀ ਸਕੂਲ 'ਚ, ਤੁਸੀਂ ਭਾਵੇਂ ਕਹਿੰਦੇ ਹੋ ਵੀ ਨਹੀਂ ਹੈਗਾ, ਉਹ ਕਹਿੰਦੇ ਨਹੀਂ ਸਾਨੂੰ ਪਤਾ ਵੀ ਹੈਗਾ। ਕੀ ਤੁਸੀਂ ਕੈਨ ਯੂ ਲੁੱਕ ਇਨਟੂ ਇਟ? Yes or no? Yes. They can look into it. And I will definitely follow up. ਇਹ ਮੇਰਾ ਤੁਹਾਡੇ ਨਾਲ on air, like I promise you. I will follow up with them. Thank you ਜੀ। ਦੂਸਰਾ ਹੈਗਾ ਜੀ ਵਾਸ਼ਰੂਮਸ ਵਾਲਾ, ਉਹ ਕਹਿੰਦੇ ਜੈਂਡਰ ਨਿਊਟਰਲ ਵਾਸ਼ਰੂਮਸ ਦੀ ਗਿਣਤੀ ਨਾਰਮਲ ਵਾਸ਼ਰੂਮਸ ਨਾਲੋਂ ਵੱਧ ਰਹੀ ਆ। Can you look into it? Sure, but ਮੈਂ ਇੱਕ ਚੀਜ਼ address ਕਰਨੀ ਹੈ, gender neutral bathrooms. So ਬਹੁਤ ਸਾਰਾ ਰਿਸਰਚ ਇਹਨਾਂ ਦੇ ਵਿੱਚ ਜਾਂਦਾ, right? So ultimately student safety ਸਾਡੀ ਪਹਿਲੀ priority ਹੈ, staff safety ਸਾਡੀ ਪਹਿਲੀ priority ਹੈ। So ਜਦੋਂ ਕੋਈ ਵੀ ਡਿਜ਼ਾਈਨ ਅਸੀਂ ਕਈ ਨਵੇਂ ਸਕੂਲ ਬਿਲਡ ਕਰਦੇ ਹਾਂ, ਸਾਰੇ ਡਿਜ਼ਾਈਨ ਰਿਸਰਚ ਬੈਸਟ ਪ੍ਰੈਕਟਿਸ ਤੇ ਬੇਸਡ ਆ, ਰਾਈਟ? ਸੋ ਬਹੁਤ ਸਾਰਾ ਰਿਸਰਚ ਨਾ ਕੇਅਰਫੁਲ ਥਾਟ ਨਾ ਕੰਸੀਡਰੇਸ਼ਨ ਜਾਂਦਾ ਜਦੋਂ ਕੋਈ ਵੀ ਕ੍ਰੀਏਟ ਕਰਦੇ ਹਾਂ। ਨਾ ਜਦੋਂ ਤੁਸੀਂ ਸਟੋਰੀਜ਼ ਆਤੇ ਆ ਵੀ ਤੁਹਾਡੀ ਡਾਟਰ ਸੇਫ ਨਹੀਂ ਫੀਲ ਕਰਦੇ ਬਾਥਰੂਮ ਦੇ ਵਿੱਚ, ਮੈਂ ਇਨਕਰੇਜ ਕਰਦੀ ਹਾਂ ਤੁਹਾਨੂੰ ਵੀ ਆਪਦੇ ਪ੍ਰਿੰਸੀਪਲ ਨੂੰ ਈਮੇਲ ਭੇਜੋ, ਕਹੋ ਵੀ ਮੇਰੀ ਡਾਟਰ ਸੇਫ ਨਹੀਂ ਫੀਲ ਕਰਦੀ, ਬਿਕਾਜ਼ ਬਹੁਤ ਪੇਰੈਂਟਸ ਸਾਨੂੰ ਕੰਸਰਨਸ ਸ਼ੇਅਰ ਕਰਦੇ ਆ ਨਾ, ਅਸੀਂ ਐਡਰੈਸ ਕਰਦੇ ਹਾਂ, ਬਿਕਾਜ਼ ਅਗੇਨ ਸਟੂਡੈਂਟ ਸੇਫਟੀ ਸਾਡੀ ਪਹਿਲੀ ਪ੍ਰਾਇਓਰਿਟੀ ਆ। ਦੂਜੀ ਚੀਜ਼ ਆ ਰਿਸੋਰਸਿਸ ਤੇ, ਅਗੇਨ ਸਾਡੇ ਸਕੂਲਸ ਬਹੁਤ ਕੇਅਰਫੁਲੀ ਰਿਸੋਰਸਿਸ ਚੂਜ਼ ਕਰਦੇ ਆ, ਲਾਇਬ੍ਰੇਰੀ ਦੇ ਵਿੱਚ ਨਾਲ ਜਿਹੜੇ ਕਲਾਸਰੂਮ ਦੇ ਵਿੱਚ ਨੇ। ਸੋ SOGI ਇੱਕ ਲੈਂਸ ਆ, but both lenses ਲੈਂਦੇ ਆ ਨਾ। student safety, age appropriate. I mean, ਮੇਰੇ students elementary age ਨੇ, ਸਾਰੀਆਂ ਬੁੱਕਾਂ ਅਸੀਂ ਇਕੱਠੇ ਪੜ੍ਹਦੇ ਹੁੰਦੇ ਆ ਨਾ। ਕਈ ਬੁੱਕਾਂ ਮੈਂ community library ਤੋਂ ਵੀ ਲਿਆਉਣੀ ਹੁੰਦੀ ਆ ਨਾਲ, ਭਾਵੇਂ it's about a family that looks different from mine. Story appropriate ਆ, age appropriateness ਆ। ਰਤਿੰਦਰ, ਇਹਨਾਂ ਦਾ ਤੀਸਰਾ ਕੰਸਰਨ ਹੈ, ਇਹ ਕਹਿੰਦੇ ACA ਨਹੀਂ ਕਹਿੰਦੇ ਵੀ SOGI ਨਾ ਹੋਵੇ, ਉਹ ਕਹਿੰਦੇ SOGI ਹੋਵੇ, age appropriate ਹੋਵੇ। It is age appropriate. ਮੈਂ guarantee ਕਰ ਸਕਦੀ ਹਾਂ age appropriate। ਜਿਹੜੇ ਆਪਣੇ 3 ਕੰਸਰਨਸ ਆ, can you
we are here to find a solution. ਜਦੋਂ ਆਪਾਂ ਇੱਥੇ ਆ ਗਏ ਨਾ, we are not a part of problem, we are the part of solution. 100%. That is for sure, right? Guaranteed ਹੈ ਇਹ. We all four of you are a part of solution. ਸੋ ਕੀ ਤੁਸੀਂ ਮੈਨੂੰ ਇੱਥੇ ਅੱਜ ਇਹ ਪ੍ਰੋਮਿਸ ਕਰਕੇ ਜਾ ਸਕਦੇ ਹੋ ਕਿ ਜਿਹੜੇ ਕੰਸਰਨਸ ਇਹਨਾਂ ਨੇ ਪੇਰੈਂਟਸ ਨੇ ਰੇਜ਼ ਕੀਤੇ ਆ, ਇਹ ਤੁਸੀਂ ਕੰਸਰਨਸ ਯੂ ਵਿਲ ਲੁੱਕ ਇਨਟੂ ਇਟ ਐਂਡ ਯੂ ਵਿਲ ਐਡਰੈਸ them ਐਂਡ ਪਲੀਜ਼ ਕਮ ਬੈਕ. ਮੈਂ ਤੁਹਾਨੂੰ ਔਨ ਏਅਰ ਇਨਵੀਟੇਸ਼ਨ ਦਿੰਨੀ ਆ, ਦੁਬਾਰਾ ਤੋਂ ਵਾਪਸ ਆਇਓ. ਤੁਸੀਂ ਜਿੰਨਾ ਟਾਈਮ ਲੈਣਾ ਚਾਹੁੰਦੇ ਹੋ ਤੁਸੀਂ ਟਾਈਮ ਲਿਓ ਜੀ. ਤੁਸੀਂ ਸਾਨੂੰ ਦੱਸਿਓ, ਯੂ ਟੈਲ ਅਸ, ਯੂ ਗਿਵ ਅਸ ਅ ਡੇਟ, ਯੂ ਗਿਵ ਅਸ ਅ ਟਾਈਮ ਐਂਡ ਵੀ ਵਿਲ ਗਿਵ ਯੂ ਟਾਈਮ ਔਨ ਏਅਰ. ਤੇ ਤੁਸੀਂ ਆ ਕੇ ਜਿਹੜੇ ਕੰਸਰਨਸ ਇਹਨਾਂ ਨੇ ਰੇਜ਼ ਕੀਤੇ ਆ, ਤੁਸੀਂ ਅਗਰੀ ਕੀਤੇ ਹੋ ਕਿ ਯੂ ਵਿਲ ਲੁੱਕ ਇਨਟੂ them. I did, and I think I've addressed them too, right? All of the resources. Are you satisfied with how she addressed your concerns? No, because what else do you want? Yeah. ਮੈਂ ਤਾਂ ਸਿੰਪਲ ਸੋਲੂਸ਼ਨ ਦੱਸਿਆ ਜੀ ਆਲਰੇਡੀ. ਜਿੰਨੇ ਕੌਨਫੀਡੈਂਸ ਨਾਲੇ ਕਹਿ ਰਹੇ ਨੇ ਕਿ ਨਹੀਂ ਹੈਗਾ, ਤੁਸੀਂ ਰਿਟਨ ਦੇ ਵਿੱਚ ਸਾਨੂੰ ਦੇ ਦਿਓ, ਅਸੀਂ ਚੁੱਪ ਕਰ ਜਾਾਂਗੇ ਸਾਡੇ ਸਕੂਲਾਂ 'ਚ ਨਹੀਂ ਹੈਗਾ. ਸੋ ਮੈਨੂੰ ਈਮੇਲ ਭੇਜ ਦਿਓ following the show. ਈਮੇਲ ਐਡਰੈਸ ਪਲੀਜ਼ ਆਪਣਾ ਸ਼ੇਅਰ ਕਰਿਓ ਰਤਿੰਦਰ. I'll share it with them. Okay, sure. ਸੋ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ ਜੀ ਈਮੇਲ ਐਡਰੈਸ. ਐਂਡ ਅਗੇਨ ਆਈ ਵੁੱਡ ਸਮ ਅਪ, ਇਦਾਂ ਹੀ ਮੈਂ ਸਮ ਅਪ ਕਰਦੀ ਹਾਂ ਕਿ ਮੇਰੇ ਕੰਨਿਓ ਓਪਨ ਇਨਵੀਟੇਸ਼ਨ ਆ. ਤੁਸੀਂ ਦੱਸਿਓ ਜਿੱਦਣ ਤੁਹਾਨੂੰ ਲੱਗਦਾ ਵੀ ਤੁਸੀਂ ਇਹਨਾਂ ਦੇ ਕੰਸਰਨਸ ਐਡਰੈਸ ਕਰਤੇ ਤੇ ਤੁਸੀਂ ਉਹ ਕੰਸਰਨਸ ਐਡਰੈਸ ਕਰਕੇ ਮੇਰੇ ਕੋਲੇ ਔਨ ਏਅਰ ਆ ਕੇ ਉਹਨਾਂ ਨੂੰ ਡਿਸਕਸ ਕਰ ਸਕਦੇ ਹੋ. ਵੀਲ ਇਨਵਾਈਟ ਬੋਥ ਆਫ them ਐਜ਼ ਵੈਲ. ਆਪਾਂ ਇਹਨਾਂ ਦੋਨਾਂ ਨੂੰ ਵੀ ਦੁਬਾਰਾ ਤੋਂ ਸੱਦਾ ਦੇਵਾਂਗੇ, ਤੁਸੀਂ ਦੋਨੋਂ ਵੀ ਆਇਓ. ਜਿਹੜਾ ਟਾਈਮ ਤੁਸੀਂ ਕਹੋਗੇ, ਜਿਹੜੀ ਡੇਟ ਕਹੋਗੇ, ਉਹ ਟਾਈਮ ਤੁਹਾਨੂੰ ਅਸੀਂ ਔਨ ਏਅਰ ਦੇਵਾਂਗੇ, ਅਸੀਂ ਪ੍ਰੋਵਾਈਡ ਕਰਾਂਗੇ. Now, ਮੈਂ parents ਸਾਰਿਆਂ ਨੂੰ reassure ਕਰਨਾ ਮੰਗਦੀ ਹਾਂ ਵੀ ਸਾਰੇ resources age appropriate ਆ. There's, ਮੈਂ teacher ਨਹੀਂ ਹੈਗੀ, ਜਤਿੰਦਰ probably ਜ਼ਿਆਦਾ information ਦੇ ਸਕਦੀ ਆ, ਪਰ ਮੈਂ policies ਦੇਖੀਆਂ ਨਾ procedures ਦੇਖਿਆ ਵੀ ਕਿਵੇਂ resources choose ਕਰਦੇ ਆ, ਨਾ teachers lesson plans ਵੀ ਕਿਵੇਂ create ਕਰਦੇ ਆ, ਨਾ ਬਹੁਤ careful thoughtful consideration ਜਾਂਦਾ ਇਹ ਸਾਰੀਆਂ ਚੀਜ਼ਾਂ ਦੇ ਵਿੱਚ. ਨਾਲ age appropriate ਆ. ਆਪਦੇ ਸਟੂਡੈਂਟ ਦੇ ਨਾਲ ਗੱਲ ਕਰੋ ਇਹ ਚੀਜ਼ਾਂ ਬਾਰੇ, right? because ਇਹ ਵੀ ਬਹੁਤ important ਆ ਵੀ parents open communication ਹੋਣ, right? That's how kids feel safe. So, I think parents, ਆਪਦੇ ਸਟੂਡੈਂਟ ਨਾਲ ਗੱਲ ਕਰੋ ਵੀ ਅੱਜ ਕੀ ਸਿੱਖਿਆ ਸੀ ਆ, ਨਾਲ ਜੇ ਕੋਈ ਇਸ਼ੂ ਆ ਵੀ ਕੀ ਸਿੱਖਿਆ, ਫਿਰ ਆਪਦੇ ਸਕੂਲ ਨਾਲ ਗੱਲ ਕਰੋ, right? Like I think ਜਿਵੇਂ online information ਪੜ੍ਹਨ ਨੂੰ ਨਾ open angry ਹੋਣ ਨੂੰ, like ਕਈ channels ਹੈਗੇ ਆ ਜਿੱਥੇ constructive feedback ਦੇ ਸਕਦੇ ਆ, ਨਾਲ ਉਹ communication channels ਵੀ like questions answer ਕਰ ਸਕਦੇ ਆ and find out more information. We'll follow up on this one. Absolutely. ਆਪਾਂ follow up ਕਰਾਂਗੇ. ਐਂਡ ਪੇਰੈਂਟਸ ਨੂੰ, ਜਿਹੜੇ ਵੀ ਪੇਰੈਂਟਸ ਇਸ ਟਾਈਮ ਮੇਰੀ ਆਵਾਜ਼ ਸੁਣ ਰਹੇ ਆ ਰੇਡੀਓ ਦੇ ਜ਼ਰੀਏ, ਤੁਹਾਨੂੰ ਵੀ ਮੇਰੀ ਦਰਖਾਸਤ ਹੈ ਜੀ, ਜਿਹੜਾ ਵੀ ਤੁਹਾਡਾ ਕੋਈ ਸਵਾਲ ਹੈ ਇੱਥੇ ਸਾਨੂੰ ਲਿਖ ਕੇ ਭੇਜਿਓ. ਅਸੀਂ ਜਿਹੜੀਆਂ ਸਕੂਲ ਅਥਾਰਟੀਜ਼ ਹੈਗੀਆਂ ਨੇ ਉਹਨਾਂ ਨਾਲ ਤੁਹਾਡੇ ਸਵਾਲ ਵੀ ਸ਼ੇਅਰ ਕਰਾਂਗੇ. 6048070915 6048070915 ਇਹ ਸਾਡਾ WhatsApp ਦਾ ਨੰਬਰ ਹੈਗਾ ਜੀ. ਇੱਥੇ ਤੁਸੀਂ ਆਪਣਾ ਸਵਾਲ ਸਾਨੂੰ ਜ਼ਰੂਰ ਭੇਜਿਓ. We will share with them and we will get back to you. Thank you so much for joining. Thank you ਜੀ. Thank you ਜੀ.